ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਐਟ ਦੀ ਆਊਟਸੈਟ ਥੈਂਕ ਯੂ ਵੈਰੀ ਮੱਚ ਫੋਰ ਕਮਿੰਗ ਐਂਡ ਜੁਆਇਨਿੰਗ ਅਸ ਇਨ ਦੀ ਸੈਕਿੰਡ ਲੈਕਚਰ ਆਫ ਸਿੱਖ ਸੈਂਟਰਸ ਫਿਲੋਸਫੀ ਸੀਰੀਜ਼, ਦੀ ਕੰਸੈਪਟ ਆਫ ਕ੍ਰੀਏਸ਼ਨ ਇਨ ਸਿੱਖਇਜ਼ਮ। So in our first lecture, we cover, the title was the concept of God in Sikhism. So this is the second lecture of this series. So this is the overview basically. First one is, there are many perspectives who are talking about creation. There are many persons who are working in the field of many philosophers, many scientists, and mostly all the world religions. They are giving different insights about creation, how the universe was created, what was there before, how it expand, will it go forever or not. So our main emphasis will be on the third point, especially the religious perspective. So I divided all the world religion into two parts. So basically, this division was created by the scholars who are working in the field of religious study, comparative studies in religion. So they say that there are two basic religious traditions. One is Abrahamic and second one is Indian. So the first world religion in the Abrahamic religion is Judaism, after that Christianity, then Islam. So the basic philosophical concepts are similar, very near to each other, especially here in the Semitic tradition. We also call it Semitic tradition. And on the other hand, there are some Indian religion. So I intentionally put Sikhism in the middle. There is a reason, we will discuss that reason later. So this is when we will talk about creation in Sikhism. These are the basic questions which we are going to deal. So the first question is, what was there before this universe? Second, where did it all come from? All these questions were dealt by our Guru Sahiban in Shri Guru Granth Sahib. So the third question is, when was it created? The fourth one is there more than this universe? And especially in current scenario, they are talking about the other worlds, the aliens. So there are many questions which gurus have already replied. And the fourth one is, does it go on forever or will it end one day? And the last question will be, this is the main important question of our presentation. What was the purpose to create this universe? So I would like to start from the first perspective, that is philosophy. This is just a summary of what philosophy teaches about creation. So basically in philosophy there are three different branches. One branch we call it metaphysics. Second branch they call under the metaphysics there are various branches. So the first branch is metaphysics. Physics means jehda disda pasara hai jinu aap punjabi ch kehne ha. Meta means beyond, jo kuch disda ode ton paran di study, ohnu keh dende metaphysics. So under metaphysics there are many branches. So first one is ontology, the study of ultimate reality. We discussed this branch in our first lecture when we were talking about the concept of God in Sikhism. The second branch we call it cosmology. So this branch especially is related to the study of universe. And the second branch of the philosophy is epistemology, the study of knowledge. And especially this branch, it investigates theory, nature, method, and limitation of knowledge, what is truth. And the last one we call it axiology. So this branch, it investigates the nature, method, and limitation of especially
Axiology means the values, the virtues. So this branch is specially related to that. So this branch, cosmology, it is related to the study of universe. I am not going to more detail in that. So next point is this one, science. So basically science and philosophy, they all focus on brain, we call it the daleel, logic. And on the other hand, some reason, they always focus on faith. So the theories, the method, they are totally different. So in science, there are a few theories. I just selected four theories. I'm not going to share many details, but a little bit. For example, the first one is Big Bang theory. This is very famous. So basically, this is a cosmological model in science, cosmological model of universe. And it investigates especially the, it starts from the expansion of this universe. So I have one chart for to explain it. So basically this is the timeline of Big Bang expansion. This is that the age of this universe is around 13.7 billion. This is the just starting point. That's why I'm sharing all these things, because Shri Guru Granth Sahib, it tried to make a balance between science, philosophy and religion. In Sikhism, the philosophy is not different, the religion is not different, they are same. Our Guru Sahib, our Bhagat, they were our prophets, they were our Guru, and they are also the philosopher in Sikhism. So basically this is the Big Bang theory. So it has four different points. One is they call it singularity. Second one they call that expansion or inflation. Jee di Punjabi ch meaning karne hon te assi innu keh dinne ha bada vadda tamaka hoya. So when we were studying in 10th standard udon eh cheezan padde hunde si ki there were basically three person jehde ide bare kam kar rahe si. The first person was Namitre, second one who worked on it, his name was Edwin Hubble. ਇਹ ਦੋ ਤਿੰਨ ਬੰਦੇ ਸੀ ਜਿਨ੍ਹਾਂ ਨੇ ਬਿਗ ਬੈਂਗ ਥਿਊਰੀ ਉੱਪਰ ਕੰਮ ਕੀਤਾ ਹੋਇਆ. ਸੋ ਇਹ ਕਹਿੰਦੇ ਆ ਕਿ ਫਸਟਲੀ ਦੇਅਰ ਵਾਜ਼ ਆ ਇਨਫਲੇਸ਼ਨ, ਕੁਛ ਨਹੀਂ ਸੀ ਹੈਗਾ, ਕੋਈ ਸਿੰਗੂਲੈਰਿਟੀ ਸੀ ਉਹਦੇ ਵਿੱਚ, ਇਨਫਲੇਸ਼ਨ ਹੋਈ, ਧਮਾਕਾ ਹੋਇਆ ਬੜੇ ਜ਼ੋਰ ਦਾ. ਸੋ ਉਹਦੇ ਨਾਲ ਕੀ ਹੋ ਗਿਆ ਅੱਗੇ ਐਕਸਪੈਂਸ਼ਨ. ਸੋ ਦਿਸ ਇਜ਼ ਦੀ ਸਟਾਰਟਿੰਗ ਪੁਆਇੰਟ. ਜਿਹੜੀ ਐਕਸਪੈਂਸ਼ਨ ਹੋਈ ਲੇਟਰ, ਇਟ ਟੁੱਕ ਸਮ ਈਅਰਸ ਟੂ ਕੂਲਿੰਗ. ਜਿਹੜਾ ਧਮਾਕਾ ਹੋਇਆ ਸੀ ਉਹਨੂੰ ਕੁਝ ਸਾਲ ਲੱਗ ਗਏ ਕੀ ਹੋਣ ਲਈ, ਠੰਡੀ ਹੋਣ ਲਈ. ਸੋ ਠੰਡੀ ਹੋਣ ਤੋਂ ਬਾਅਦ ਦੀ ਨੈਕਸਟ ਪੁਆਇੰਟ ਵਾਜ਼ ਸਟਰਕਚਰ ਫਾਰਮੇਸ਼ਨ. ਸੋ ਉਹਦੇ ਤੋਂ ਬਾਅਦ ਉਹ ਕਹਿੰਦੇ ਕਾਫੀ ਸਾਰੀਆਂ ਗਲੈਕਸੀਜ਼, ਸਟਾਰਸ, ਸਨ, ਮੂਨਸ, ਦੇ ਆਲ ਓਰੀਜਨੇਟਡ. ਸੋ ਬੇਸਿਕਲੀ ਦਿਸ ਇਜ਼ ਦੀ ਥਿਊਰੀ ਆਫ ਬਿਗ ਬੈਂਗ. ਸੋ ਸੈਕਿੰਡ ਆਪਾਂ ਲਈ ਸੀ ਸਟੀਡੀ ਸਟੇਟ ਯੂਨੀਵਰਸ. ਦਿਸ ਇਜ਼ ਜਸਟ ਦੀ ਡਿਵੀਜ਼ਨ ਆਫ ਦਿਸ ਬਿਗ ਬੈਂਗ ਥਿਊਰੀ ਐਂਡ ਦੀ ਸਾਇੰਟਿਸਟ ਕਮਿਊਨਿਟੀ. ਉਹਨਾਂ ਵਿੱਚ ਕੁਝ ਆਪਸ ਵਿੱਚ ਕੁਝ ਕੰਫਲਿਕਟ ਸੀ, ਕੁਝ ਕੰਟਰੋਵਰਸੀ ਸੀ, ਉਹਨਾਂ ਕਰਕੇ ਇਹ ਦੋ ਬਣ ਗਈਆਂ ਵੱਖੋ ਵੱਖਰੀਆਂ. ਐਂਡ ਦੀ ਥਰਡ ਵਨ ਇਜ਼ ਐਟਰਨਲ ਇਨਫਲੇਸ਼ਨ. ਐਂਡ ਬੇਸਿਕਲੀ ਆਈ ਵਾਂਟ ਟੂ ਫੋਕਸ ਸਪੈਸ਼ਲੀ ਔਨ ਦਿਸ, ਦੀ ਐਵੋਲਿਊਸ਼ਨ ਥਿਊਰੀ. ਸੋ ਇਹ ਤੁਸੀਂ ਪੜ੍ਹੀ ਹੋਣੀ ਸਾਰਿਆਂ ਨੇ, ਹੈ ਨਾ. ਇਹਦਾ ਫਾਊਂਡਰ ਹੈਗਾ ਸੀ, ਹਿਜ਼ ਨੇਮ ਵਾਸ, ਕੀ ਨਾਮ ਸੀ ਜੀ ਉਹਦਾ, ਚਾਰਲਿਸ ਡਾਰਵਿਨ. ਸੋ ਉਹਦੀ ਕਿਤਾਬ ਦਾ ਨਾਮ ਸੀ ਔਨ ਦੀ ਰੀਜ਼ਨ ਆਫ ਸਪੀਸੀਜ਼. ਇਟ ਪਬਲਿਸ਼ਡ ਇਨ ਫਸਟ ਟਾਈਮ ਇਨ 1859, 1859 ਦੇ ਨੇੜੇ ਤੇੜੇ ਪਬਲਿਸ਼ ਹੋਈ ਸੀ ਫਸਟ ਟਾਈਮ ਇਹ ਕਿਤਾਬ. ਸੋ ਜਿਹੜਾ ਉਹਦੀ ਥਿਊਰੀ ਆ, ਉਹ ਕਹਿ ਰਿਹਾ ਆ ਕਿ ਦਿਸ ਯੂਨੀਵਰਸ ਵਾਜ਼ ਨੋਟ ਕ੍ਰੀਏਟਡ ਵਿਦ ਇਨ ਵਨ ਡੇ, ਟੂ ਡੇ ਔਰ ਸੈਵਨ ਡੇਜ਼. ਸਾਰੇ ਦਾ ਸਾਰਾ ਸੰਸਾਰ ਕ੍ਰੀਏਟ ਕਦੋਂ ਹੋਇਆ ਸੀ? ਹੀ ਸੇਜ਼ ਇਟਸ ਆ ਐਵੋਲਿਊਸ਼ਨ, ਇਟਸ ਆ ਨੈਚੁਰਲ ਚੋਇਸ ਔਰ ਦੀ ਸਰਕਮਸਟਾਂਸਿਸ. ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਲਾਈਨ ਪੜ੍ਹ ਰਿਹਾ ਸੀ ਕਿ ਇਸ ਸੰਸਾਰ ਵਿੱਚ, ਯੂਨੀਵਰਸ 'ਚ ਉਹ ਸਰਵਾਈਵ ਕਰਦੇ ਨੇ, ਨੋਟ ਦੋਜ਼ ਹੂ ਆਰ ਸੋ ਇੰਟੈਲੀਜੈਂਟ. ਉਹ ਬੰਦੇ ਨੇ ਜਿਹੜੇ ਬੜੇ ਇੰਟੈਲੀਜੈਂਟ ਹੋਣਗੇ, ਜਿਹੜੇ ਬੜੇ ਬ੍ਰੇਨ ਵਾਈਜ਼ ਕੀ ਆ ਉੱਪਰ ਹੋਣਗੇ, ਬਟ ਦੋਜ਼ ਹੂ ਆਰ ਅਡੈਪਟੇਬਲ, ਜਿਹੜੇ ਚੇਂਜ ਹੋਣ ਲਈ, ਆਪਣੇ ਆਪ ਨੂੰ ਟਰਾਂਸਫੋਰਮ ਕਰਨ ਲਈ ਰੈਡੀ ਨੇ, ਉਹ ਸਰਵਾਈਵ ਕਰਨਗੇ. ਸੋ ਬੇਸਿਕਲੀ ਦਿਸ ਇਜ਼ ਦੀ ਮੇਨ ਬੇਸਿਸ ਆਫ ਐਵੋਲਿਊਸ਼ਨ ਥਿਊਰੀ. ਆਪਾਂ ਅੱਗੇ ਵੀ ਇਹਦੇ ਬਾਰੇ ਕਾਫੀ ਸਾਰੀਆਂ ਗੱਲਾਂ ਕੀਤੀਆਂ ਨੇ ਜੀ.
ਉਹ ਕਹਿੰਦਾ ਸਮਹਾਓ ਦੇਅਰ ਵਾਜ਼ ਇਨ ਵਾਟਰ, ਕਿਸੇ ਤਰੀਕੇ ਨਾਲ ਇੱਕ ਸੈੱਲ ਪੈਦਾ ਹੋ ਗਿਆ ਫਰੋਮ ਡੈਟ, ਉਹਦੇ ਤੋਂ ਕੀ ਬਣ ਗਈ ਫਿਸ਼, ਮੱਛੀ, ਫਿਸ਼ ਤੋਂ ਕਿਸੇ ਤਰੀਕੇ ਨਾਲ ਕੀ ਬਣ ਗਿਆ ਫਰੋਗ, ਡੱਡੂ। ਸੋ ਡੱਡੂ ਪਾਣੀ 'ਚ ਵੀ ਰਹਿ ਸਕਦਾ ਸੀ, ਬਾਹਰ ਵੀ ਰਹਿ ਸਕਦਾ ਸੀ। ਸੋ ਸਹਿਜੀ ਸਹਿਜੀ ਉਹ ਕਹਿੰਦਾ ਆ ਕਿ ਚੱਲਦੇ ਚੱਲਦੇ ਕਿੱਥੋਂ ਤੱਕ ਆ ਗਏ, ਕਿੱਥੋਂ ਤੱਕ ਮੰਕੀ ਮੰਕੀ ਅੱਗੇ ਜਿਹੜੇ ਨੇ ਉਹ ਐਵਲਿਊਟ ਕਰਦੇ ਕਰਦੇ ਕੀ ਬਣ ਗਏ, ਬੰਦੇ ਬਣ ਗਏ। ਸੋ ਬੇਸਿਕਲੀ ਦੀਸ ਥ੍ਰੀ ਥਿਊਰੀਜ਼ ਆਰ ਰਿਲੇਟਡ ਟੂ ਕ੍ਰੀਏਸ਼ਨ। ਸੋ ਮੈਂ ਤਾਂ ਡਿਸਕਸ ਕੀਤੀਆਂ ਬਿਕੋਜ਼ ਵੀ ਨੀਡ ਟੂ ਡਿਸਕਸ ਦੈਮ ਇਨ ਵੈਸਟਰਨ ਕਲਚਰ, ਸਪੈਸ਼ਲੀ ਇਨ ਵੈਸਟ ਸਾਈਡ ਦੇਅਰ ਇਜ਼ ਅ ਫਾਈਟ ਬਿਟਵੀਨ ਰਿਲੀਜ਼ਨ ਐਂਡ ਸਾਇੰਸ। ਵੈਸਟ ਦੇ ਵਿੱਚ ਰਿਲੀਜ਼ਨ ਦੀ ਅਤੇ ਸਾਇੰਸ ਦੀ ਬੜੀ ਜ਼ਬਰਦਸਤ ਫਾਈਟ ਆ, ਬਟ ਇਨ ਸਿੱਖਇਜ਼ਮ ਦੇਰ ਇਜ਼ ਨਥਿੰਗ ਲਾਈਕ ਦੈਟ। ਸਿੱਖੀ ਦੇ ਵਿੱਚ ਸਾਇੰਸ, ਫਿਲੋਸਫੀ ਜਾਂ ਧਰਮ ਦੀ ਕੋਈ ਲੜਾਈ ਨਹੀਂ ਹੈਗੀ। ਸੋ ਲੈਟ ਮੀ ਐਕਸਪਲੇਨ ਦਿਸ। ਆਪਾਂ ਕਿਹਾ ਸੀ ਵੀ ਆਲਰੇਡੀ ਕਵਰ ਅਬਾਊਟ ਫਿਲੋਸਫੀ, ਕੋਸਮੋਲੋਜੀ, ਦੈਨ ਵੀ ਟਾਕ ਅਬਾਊਟ ਸਾਇੰਟਿਫਿਕ ਮਾਡਲ ਆਫ ਕ੍ਰੀਏਸ਼ਨ। ਨਾਓ ਆਈ ਜਸਟ ਵਾਂਟ ਟੂ ਸ਼ੇਅਰ ਫਿਊ ਪੁਆਇੰਟ ਅਬਾਊਟ ਸਮੈਟਿਕ ਰਿਲੀਜ਼ਨ। ਵੈਨ ਆਈ ਐਮ ਯੂਜ਼ਿੰਗ ਦਿਸ ਵਰਡ ਸਮੈਟਿਕ ਰਿਲੀਜ਼ਨ, ਇਟ ਮੀਨਸ ਜੁਡਾਇਜ਼ਮ, ਕ੍ਰਿਸਚੈਨਿਟੀ ਐਂਡ ਇਸਲਾਮ। ਸੋ ਜਿਹੜਾ ਉਹਨਾਂ ਦਾ ਬੇਸਿਕ ਕੰਸੈਪਟ ਆ, ਦਿਸ ਇਜ਼ ਦੈਟ ਦੀ ਗੋਡ, ਦੀ ਅੱਲਾਹ ਔਰ ਦੀ ਜਹੋਵਾ, ਹੀ ਕ੍ਰੀਏਟਡ ਦਿਸ ਯੂਨੀਵਰਸ ਵਿਦ ਇਨ ਕਿੰਨੇ ਦਿਨਾਂ 'ਚ ਜੀ, ਅਸੀਂ ਕੀਤੀ ਹੋਈ ਅੱਗੇ ਕਾਫੀ ਵਾਰ ਗੱਲ ਹੈ ਨਾ, ਦਿਸ ਇਜ਼ ਦੈਟ ਦੀ ਗੋਡ ਕ੍ਰੀਏਟਡ ਦਿਸ ਯੂਨੀਵਰਸ ਵਿਦ ਇਨ 5 ਡੇਜ਼, ਕਿੰਨੇ ਦਿਨਾਂ 'ਚ, 5 ਦਿਨਾਂ ਦੇ ਵਿੱਚ। ਐਂਡ ਔਨ ਦੀ 6th day ਹੀ ਕ੍ਰੀਏਟਡ ਹਿਊਮਨ ਬੀਂਗਸ, ਐਡਮ, ਓਕੇ, ਓਨਲੀ ਮੈਨ, ਨੋਟ ਵੂਮੈਨ। ਮੈਂ ਇਹ ਗੱਲ ਬੜੀ ਵਾਰ ਕਲਾਸ 'ਚ ਕਰ ਚੁੱਕਾ ਹਾਂ ਜੀ। ਸੋ ਉਹਨਾਂ ਦਾ ਪਹਿਲਾ ਹੈਗਾ ਦੈਟ ਦਿਸ ਯੂਨੀਵਰਸ ਵਾਜ਼ ਕ੍ਰੀਏਟਡ ਬਾਈ ਐਨ ਐਕਸਟਰਨਲ ਗੋਡ, ਹੈ ਨਾ, ਕੋਈ ਬਾਹਰ ਪਾਵਰ ਬੈਠੀ ਹੋਈ ਆ ਜਿਹੜੀ ਇਸ ਸਾਰੇ ਸੰਸਾਰ ਨੂੰ ਕ੍ਰੀਏਟ ਕਰਦੀ ਆ। ਐਂਡ ਦੀ ਸੈਕਿੰਡ ਮੋਸਟ ਇੰਪੋਰਟੈਂਟ ਪੁਆਇੰਟ ਇਨ ਆ ਲੀਨੀਅਰ ਪ੍ਰੋਸੈਸ, ਲੀਨੀਅਰ ਪ੍ਰੋਸੈਸ ਇਟ ਇਜ਼ ਕਮਿੰਗ ਫਰੋਮ ਲਾਈਨ ਟੂ ਲਾਈਨ। ਉਹ ਕਹਿੰਦੇ ਦੀ ਗੋਡ ਹੀ ਕ੍ਰੀਏਟਡ ਸਨ ਐਂਡ ਹੀ ਸੈਪਰੇਟਡ ਅਰਥ ਐਂਡ ਵਾਟਰ ਇਨ ਫਸਟ ਡੇ, ਸੈਕਿੰਡ ਡੇ ਹੀ ਕ੍ਰੀਏਟਡ ਦੀ ਸਨ ਐਂਡ ਮੂਨ। ਤੁਸੀਂ ਬਾਈਬਲ ਦਾ ਫਸਟ ਚੈਪਟਰ ਪੜ੍ਹ ਕੇ ਦੇਖਿਓ, ਉਹ 'ਚ ਸਾਰਾ ਕੁਛ ਪਿਆ ਹੋਇਆ ਹੈ। ਸੋ ਉਹ ਕਹਿ ਰਿਹਾ ਵੀ ਦਿਸ ਯੂਨੀਵਰਸ ਵਾਜ਼ ਕ੍ਰੀਏਟਡ ਬਾਏ ਇਨ ਆ ਲੀਨੀਅਰ ਪ੍ਰੋਸੈਸ, ਹੈ ਨਾ, ਇੱਕ ਲਾਈਨ ਸਿਸਟਮ ਦੇ ਵਿੱਚ ਬਣਿਆ ਹੋਇਆ ਸਾਰੇ ਦਾ ਸਾਰਾ। ਸੋ ਤੀਸਰਾ ਆ ਕਿੰਨੇ ਦਿਨਾਂ ਵਿੱਚ, 7 ਦਿਨਾਂ 'ਚ। ਬੇਸਿਕਲੀ ਇਟ ਇਜ਼ 5 ਡੇਜ਼, 6 ਡੇਜ਼ ਹੀ ਕ੍ਰੀਏਟਡ ਐਡਮ ਐਂਡ 7th day ਹੀ ਟੁੱਕ ਰੈਸਟ, 7th day ਉਹਨਾਂ ਨੇ ਆਰਾਮ ਕੀਤਾ ਸੀ, ਹੈ ਨਾ। ਡੈਟਸ ਵਾਈ ਵੀ ਸੈਲੀਬ੍ਰੇਟ ਸੰਡੇ। ਅਸੀਂ ਅੱਗੇ ਵੀ ਇਹ ਗੱਲ ਕੀਤੀ ਸੀ ਕਿ ਜੇ ਰੱਬ ਨੇ 6 ਦਿਨ ਕੰਮ ਕੀਤਾ ਤਾਂ ਅਸੀਂ ਵੀ ਕਿੰਨੇ ਦਿਨ ਕਰਨਾ ਆ, ਬੇਸਿਕਲੀ ਉਹਨੇ 5 ਦਿਨ ਹੀ ਕੀਤਾ ਸੀ, ਰਾਈਟ। 6th day ਕੀ ਸੀ, ਰੈਸਟ। ਸੋ 6th day ਹਾਫ ਡੇ ਸੀ, ਕਦੀ ਕਦੀ ਬਲੈਕ ਫਰਾਈਡੇ ਵੀ ਆਉਂਦਾ, ਰਾਈਟ। ਸੋ 7th day ਕੀ ਆ, ਛੁੱਟੀ, ਸੰਡੇ। ਸੋ ਨੈਕਸਟ ਵਨ ਇਜ਼, ਦਿਸ ਇਜ਼ ਵੈਰੀ ਇੰਪੋਰਟੈਂਟ, ਦਿਸ ਇਜ਼ ਦੀ ਮਾਡਲ ਇਜ਼ ਵੀ ਕਾਲ ਇਟ ਜੀਓ ਸੈਂਟ੍ਰਿਕ, ਐਂਡ ਦਿਸ ਇਜ਼ ਦੈਟ ਦੀ ਸੈਂਟਰ ਆਫ ਦੀ ਇੰਟਾਇਰ ਯੂਨੀਵਰਸ ਇਜ਼ ਅਰਥ, ਵੀ ਆਲਸੋ ਕਾਲ ਇਟ ਅਰਥ ਸੈਂਟ੍ਰਿਕ, ਹੈ ਨਾ। ਸੋ ਕੁਝ ਕੁ ਸਾਇੰਟਿਸਟ ਨੇ ਜਿਨ੍ਹਾਂ ਬਾਰੇ ਇੱਥੇ ਮੈਂ 2-3 ਗੱਲਾਂ ਕਰਦਾ ਤੁਹਾਡੇ ਨਾਲ। ਦੀ ਫਸਟ ਪਰਸਨ ਹਿਜ਼ ਨੇਮ ਵਾਸ ਕੋਪਰਨਿਕਸ, ਨਿਕੋਲਸ ਕੋਪਰਨਿਕਸ, ਯੂ ਨੋ ਹਿਮ, ਹੈ ਨਾ, ਜਾਣਦੇ ਹੋਵੋਗੇ ਜੀ। ਜਿਹੜਾ ਕੋਪਰਨਿਕਸ ਆ, ਫਸਟ ਟਾਈਮ ਹੀ ਗੇਵ ਦੀ ਮਾਡਲ ਆਫ ਹੀਲੀਓਸੈਂਟ੍ਰਿਕ, ਕਿਹੜਾ ਜੀ, ਹੀਲੀਓਸੈਂਟ੍ਰਿਕ, ਵੀ ਆਲਸੋ ਕਾਲ ਇਟ ਸਨ ਸੈਂਟ੍ਰਿਕ, ਹੈ ਨਾ। ਸੋ ਫਸਟ ਟਾਈਮ ਉਹਨੇ ਕਿਹਾ ਕਿ ਅਰਥ ਇਜ਼ ਨੋਟ ਦੀ ਸੈਂਟਰ ਆਫ ਦੀ ਯੂਨੀਵਰਸ, ਕੌਣ ਆ, ਕੌਣ ਜੀ, ਸਨ ਇਜ਼ ਦੀ ਸੈਂਟਰ। ਸੋ ਉਹਦੇ ਬਾਅਦ ਇੱਕ ਪਰਸਨ ਹੋਰ ਆਇਆ ਜਿਹਦਾ ਨਾਮ ਸੀ ਕੈਪਲਰ, ਜੋਹਨ ਕੈਪਲਰਸ। ਸੋ ਉਹਨੇ ਕਿਹਾ, ਕੈਪਲਰ ਦਾ ਮਾਡਲ ਸੀ, ਉਹ ਕਹਿ ਰਿਹਾ ਸੀ ਕਿ ਜਿੰਨੇ ਵੀ ਪਲੈਨਟਸ ਨੇ ਦੇ ਆਰ ਨੋਟ ਮੂਵਿੰਗ ਇਨ ਆ ਸਰਕਲ, ਉਹ ਕਿਸੇ ਸਰਕਲ 'ਚ ਨਹੀਂ ਘੁੰਮ ਰਹੇ, ਦੇ ਆਰ ਮੂਵਿੰਗ ਇਨ ਲਿਪਸ, ਹੈ ਨਾ, ਪੂਰਾ ਮਤਲਬ ਉਹ ਲੰਬਾ ਸਾਰਾ ਗੇੜਾ ਜਿਹਾ ਕੱਢ ਕੇ ਆ ਰਹੇ ਨੇ, ਸਰਕਲ ਨਹੀਂ ਹੈਗਾ, ਥੋੜ੍ਹਾ ਲੰਬਾਈ ਦੇ ਵਿੱਚ ਜਾ ਕੇ ਆਉਂਦਾ। ਸੋ ਇਹ ਜਿਹੜਾ ਮਾਡਲ ਸੀ ਨਾ, ਜਿਹੜੇ ਉਹਨਾਂ ਦਾ ਮਾਡਲ, ਉਹ ਕਿਹੜਾ ਆ, ਜੀਓਸੈਂਟ੍ਰਿਕ। ਸਾਇੰਸ ਕਿਹੜਾ ਮਾਡਲ ਦੇ ਰਹੀ ਸੀ, ਸਨ ਸੈਂਟ੍ਰਿਕ ਔਰ ਹੀਲੀਓਸੈਂਟ੍ਰਿਕ। ਇਹ ਧਰਮ ਕਹਿੰਦੇ ਨੇ ਧਰਤੀ ਸੈਂਟਰ ਆ, ਸੋ ਸਾਇੰਸ ਕਹਿ ਰਹੀ ਆ, ਜਾਂ ਜਿਹੜੇ ਉਹਨਾਂ ਦੇ ਸਾਇੰਟਿਸਟ ਉਹ ਕਹਿ ਰਹੇ ਕੌਣ ਸੈਂਟਰ ਆ, ਸਨ ਸੈਂਟਰ ਆ। ਇਸ ਕਰਕੇ ਦੀ ਚਰਚ ਦੇ ਪੁੱਟ ਦੀ ਕੋਪਰਨਿਕਸ ਇਨ ਟੂ ਫਾਇਰ, ਜਿਉਂਦੇ ਨੂੰ ਅੱਗ ਲਾ ਦਿੱਤੀ ਸੀ ਚਰਚ ਦੇ ਵਿੱਚ। ਦੀ ਸੈਕਿੰਡ ਪਰਸਨ, ਦੀ ਥਰਡ ਪਰਸਨ ਹਿਜ਼ ਨੇਮ ਵਾਜ਼ ਗਲੀਲੀਓ, ਸੁਣਿਆ ਹੋਊਗਾ ਜੀ, ਹੈ ਨਾ। ਸੋ ਗਲੀਲੀਓ ਨੇ ਕੀ ਬਣਾਈ ਸੀ, ਦੂਰਬੀਨ ਬਣਾ ਕੇ ਦਿਖਾ ਦਿੱਤਾ ਉਹਨੇ, ਰਾਈਟ। ਸੋ ਇਹ ਜਿਹੜੇ ਪਰਸਨ ਨੇ ਕੋਪਰਨਿਕਸ, ਸੈਕਿੰਡ ਪਰਸਨ ਇਜ਼
ਗਲੀਲੀਓ ਥਰਡ ਪਰਸਨ ਜਿਹਦਾ ਆਪਾਂ ਹੁਣੇ ਨਾਂ ਲਿਆ ਸੀ ਡਾਰਵਿਨ ਚਾਰਲਸ ਡਾਰਵਿਨ ਸੋ ਇਹ ਦੋ ਤਿੰਨ ਸਾਇੰਟਿਸਟ ਨੇ ਇਹਨਾਂ ਕਰਕੇ ਵੈਸਟ ਦੇ ਵਿੱਚ ਧਰਮ ਅਤੇ ਸਾਇੰਸ ਦੀ ਕੀ ਹੋ ਗਈ ਫਾਈਟ ਹੋ ਗਈ ਦੇ ਥਿੰਕ ਦੈਟ ਸਾਇੰਸ ਇਜ਼ ਟੋਟਲੀ ਓਪੋਜ਼ਿਟ ਟੂ ਰਿਲੀਜ਼ਨ ਦੈਟ ਇਜ਼ ਦੀਅਰ ਮੇਨ ਥਿੰਕਿੰਗ ਬਟ ਇਨ ਸਿੱਖਇਜ਼ਮ ਸਾਇੰਸ ਫਿਲੋਸਫੀ ਐਂਡ ਰਿਲੀਜ਼ਨ ਦੇ ਗੋ ਸਾਈਮਲਟੇਨੀਅਸਲੀ ਉਹਨਾਂ ਦੇ ਵਿੱਚ ਕੋਈ ਜ਼ਿਆਦਾ ਫਾਈਟ ਨਹੀਂ ਹੈਗੀ ਸੋ ਜਿਵੇਂ ਮੈਂ ਕੁਛ ਕੁ ਤੁਹਾਨੂੰ ਨਾਲ ਦੱਸਦਾ ਜਿਹੜੇ ਮਾਡਰਨ ਸਕੋਲਰਸ ਹਨ ਸਮੈਟਿਕ ਟ੍ਰੈਡੀਸ਼ਨ ਦੇ ਉਹ ਵੀ ਆਪਣੀਆਂ ਚੀਜ਼ਾਂ ਨੂੰ ਦੁਬਾਰਾ ਰੀਕੰਸਟਰਕਟ ਕਰ ਰਹੇ ਨੇ ਵੈਨ ਆਮ ਯੂਜ਼ਿੰਗ ਦੀ ਵਰਡ ਰੀਕੰਸਟਰਕਟ ਇਟ ਮੀਨਸ ਦੇ ਆਰ ਟਰਾਇੰਗ ਟੂ ਚੇਂਜ ਦੀਅਰ ਬੇਸਿਕ ਕੰਸੈਪਟ ਦੇ ਆਰ ਟਰਾਇੰਗ ਟੂ ਐਕਸਪਲੇਨ ਦੀਅਰ ਕੰਸੈਪਟ ਅਕੋਰਡਿੰਗ ਟੂ ਚੇਂਜਿੰਗ ਸਨੈਰੀਓ ਸੋ ਉਹ ਕਹਿੰਦੇ ਨੇ ਕਿ ਇਹ ਜਿਹੜਾ 7 ਡੇਜ਼ ਪ੍ਰੋਸੈਸ ਆ ਜਾਂ ਲੀਨੀਅਰ ਪ੍ਰੋਸੈਸ ਆ ਇਟ ਇਜ਼ ਨੋਟ ਲਿਟਰਲ ਇਹ ਲਿਟਰਲ ਨਹੀਂ ਹੈਗਾ ਸੋ ਬੇਸਿਕਲੀ ਇਹ ਕੀ ਆ ਪੈਬਲਸ ਇਹ ਕੀ ਆ ਸਿੰਬੋਲਿਕ ਅਕਾਊਂਟਸ ਨੇ ਸੋ ਸਮ ਦੇ ਟੇਕ ਇਟ ਐਜ਼ ਆ ਲਿਟਰਲ ਸਮ ਦੇ ਟੇਕ ਇਟ ਐਜ਼ ਆ ਕਿ ਜੀ ਕਈ ਉਹਨੂੰ ਰੀਅਲ ਮੰਨਦੇ ਨੇ ਕਈ ਉਹਨੂੰ ਰਿਐਲਿਟੀ ਵਿੱਚ ਨਹੀਂ ਲੈਂਦੇ ਸੋ ਨੈਕਸਟ ਪੁਆਇੰਟ ਇਹ ਸੀ ਦਿਸ ਵਨ ਹਿੰਦੂਇਜ਼ਮ ਸੋ ਹਿੰਦੂਇਜ਼ਮ ਮੈਂ ਸਿਰਫ 2 ਮਿੰਟ ਇਹਦੇ 'ਤੇ ਲਾਵਾਂਗਾ ਜੀ ਸੋ ਬੇਸਿਕਲੀ ਹਿੰਦੂਇਜ਼ਮ ਦੇ ਵਿੱਚ ਕਾਫੀ ਸਾਰੇ ਕੰਸੈਪਟਸ ਨੇ ਸਪੈਸ਼ਲੀ ਅਬਾਊਟ ਕ੍ਰੀਏਸ਼ਨ ਵੈਨ ਵੀ ਰੀਡ ਦੀ ਵੇਦਾਸ ਦੇਅਰ ਇਜ਼ ਅ ਡਿਫਰੈਂਟ ਅਪਰੋਚ ਵੈਨ ਵੀ ਰੀਡ ਦੀ ਰਿਸਾਈਟ ਦੀ ਉਪਨਿਸ਼ਦ ਆ ਉਹਦੇ ਵਿੱਚ ਕੁਝ ਕੁ ਡਿਫਰੈਂਟ ਆ ਜਾਂਦੇ ਨੇ ਸੋ ਬੇਸਿਕਲੀ ਜਿਹੜਾ ਉਹਨਾਂ ਦਾ ਬੇਸਿਕ ਉਹ ਕੀ ਆ ਹਿਰਨਿਆ ਗਰਭ ਉਹ ਕਹਿੰਦੇ ਨੇ ਡੈਟ ਇਜ਼ ਅ ਗੋਲਡਨ ਵੋਮ ਸੋ ਬੇਸਿਕਲੀ ਜਿਹੜੀ ਗੋਲਡਨ ਵੋਮ ਆ ਨਾ ਜਿਹੜੀ ਇਹਨਾਂ ਦੇ ਵਿੱਚ ਅਲਟੀਮੇਟ ਰਿਐਲਿਟੀ ਦਾ ਕੰਸੈਪਟ ਆ ਦੇ ਡਿਵਾਈਡ ਡੈਟ ਅਲਟੀਮੇਟ ਰਿਐਲਿਟੀ ਇਨ ਟੂ 3 ਪਾਰਟਸ ਕ੍ਰੀਏਟਰ ਸਸਟੇਨਰ ਐਂਡ ਡਿਸਟਰੋਇਰ ਇੱਕ ਕ੍ਰੀਏਟ ਕਰਨ ਵਾਲਾ ਇੱਕ ਪਾਲਣ ਵਾਲਾ ਇੱਕ ਕੌਣ ਜੀ ਖਤਮ ਕਰਨ ਵਾਲਾ ਸੋ ਜਿਹੜਾ ਗੋਡ ਦੀ ਜਿਵੇਂ ਇਹਨਾਂ ਨੇ ਵੰਡ ਕੀਤੀ ਹੋਈ ਹੈ ਨਾ ਸੇਮ ਵੇ ਦੇਅਰ ਇਜ਼ ਅ ਡਿਵੀਸ਼ਨ ਜਿਹੜੀ ਸੇਮ ਡਿਵੀਸ਼ਨ ਹੈਗੀ ਅਲਟੀਮੇਟ ਰਿਐਲਿਟੀ ਦੇ ਲੈਵਲ 'ਤੇ ਉਹ ਕਿਹਦੇ ਲੈਵਲ 'ਤੇ ਆ ਗਈ ਸੋਸਾਇਟੀ ਦੇ ਵਿੱਚ ਸੋ ਦਿਸ ਇਜ਼ ਨੋਰਮਲ ਕਿ ਜਿਵੇਂ ਦਾ ਮਾਡਲ ਰੱਬ ਦਾ ਹੋਊਗਾ ਉਵੇਂ ਦਾ ਮਾਡਲ ਕਿਹਦਾ ਹੋਊਗਾ ਸੋਸਾਇਟੀ ਦਾ ਸਮਾਜ ਦਾ ਸੋ ਜੇ ਅਲਟੀਮੇਟ ਰਿਐਲਿਟੀ ਨੂੰ ਕਿੰਨੇ ਹਿੱਸਿਆਂ 'ਚ ਵੰਡ ਲਿਆ 3 ਦੇ ਵਿੱਚ ਸੇਮ ਵੇ ਦੇ ਡਿਵਾਈਡਡ ਦੀ ਸੋਸਾਇਟੀ ਇਨ ਟੂ 3 ਪਾਰਟਸ ਬ੍ਰਹਮਾ ਟੂ ਬ੍ਰਾਹਮਣ ਅੱਗੇ ਜੀ ਵੈਸ਼ ਥਰਡ ਵਨ ਇਜ਼ ਕਸ਼ਤਰੀਏ ਬ੍ਰਾਹਮਣ ਕਸ਼ਤਰੀ ਐਂਡ ਵੈਸ਼ ਐਂਡ ਯੂ ਮੇ ਬੀ ਸਰਪ੍ਰਾਈਜ਼ ਬੇਸਿਕਲੀ ਇਹਨਾਂ ਦੇ ਜਿਹੜੇ ਸਕ੍ਰਿਪਚਰ ਆ ਨਾ ਉਹ ਵੀ 3 ਹੀ ਨੇ ਕਿਹੜੇ ਕਿਹੜੇ 4 ਵੇਦ ਨਹੀਂ ਸੀ ਹੈਗੇ ਕਿੰਨੇ ਸੀ 3 ਸੀ ਦੇ ਹੈਡ ਦੀ ਕੰਸੈਪਟ ਆਫ ਤ੍ਰਾਈ ਰਿਗਵੇਦ ਸਾਮਵੇਦ ਐਂਡ ਨੈਕਸਟ ਵਨ ਇਜ਼ ਅਥਰਵਵੇਦ ਜਜੁਰਵੇਦ ਨਹੀਂ ਸੀ ਹੈਗਾ ਬਾਅਦ ਵਿੱਚ ਐਡ ਕੀਤਾ ਗਿਆ ਸੋ ਜਿਹੜਾ ਰੱਬ ਦਾ ਕੰਸੈਪਟ ਆ ਉਹ ਕੀ ਆ ਟ੍ਰਿਨਿਟੀ ਉਹੀ ਮਾਡਲ ਕਿੱਥੇ ਆ ਗਿਆ ਸੋਸਾਇਟੀ ਦੇ ਵਿੱਚ ਉਹੀ ਮਾਡਲ ਅੱਗੇ ਕਿੱਥੇ ਆ ਰਿਹਾ ਆ ਕਿੱਥੇ ਜੀ ਸਕ੍ਰਿਪਚਰ ਦੇ ਵਿੱਚ ਸੋ ਬੇਸਿਕਲੀ ਦਿਸ ਇਜ਼ ਦੀ ਮੇਨ ਪੁਆਇੰਟ ਵਾਈ ਦੇ ਡਿਵਾਈਡ ਦੀ ਸੋਸਾਇਟੀ ਸੋ ਇਹ ਜਿਹੜਾ ਇਹ ਬਰਥ ਰਿਲੇਟਡ ਨਹੀਂ ਸੀ ਹੈਗਾ ਇਟ ਵਾਜ਼ ਅ ਰਿਲੇਟਡ ਟੂ ਸੋਰੀ ਇਟ ਵਾਜ਼ ਨੋਟ ਰਿਲੇਟਡ ਕਈ ਸਕਾਲਰ ਕਹਿ ਰਹੇ ਨੇ ਮਾਡਰਨ ਟਾਈਮ ਦੇ ਵਿੱਚ ਕਿ ਦਿਸ ਡਿਵੀਸ਼ਨ ਇਟ ਇਜ਼ ਅ ਰਿਲੇਟਡ ਟੂ ਕਾਹਦੇ ਨਾਲ ਰਿਲੇਟਡ ਆ ਜੀ ਵਰਕ ਇਟ ਇਜ਼ ਨੋਟ ਰਿਲੇਟਡ ਟੂ ਬਰਥ ਬਟ ਇਨ ਰਿਐਲਿਟੀ ਇਟ ਇਜ਼ ਅ ਰਿਲੇਟਡ ਟੂ ਬਰਥ ਜਨਮ ਨਾਲ ਸੰਬੰਧਿਤ ਸੀ ਇਹ ਸੋ ਨੈਕਸਟ ਵਨ ਇਜ਼ ਦੇ ਆਲਸੋ ਡਿਵਾਈਡਡ ਦੀ ਅੰਟਾਇਰ ਵਰਲਡ ਇਨ ਟੂ 4 ਯੁੱਗ 7 ਯੁੱਗ ਦੁਆਪਰ ਤ੍ਰੇਤਾ ਅਤੇ ਇੱਕ ਹੋਰ ਆਉਂਦਾ ਕਿਹੜਾ ਜੀ ਕਲਯੁੱਗ ਸਿੱਖ ਵੀ ਉਹੀ ਗੱਲ ਕਹੀ ਜਾਂਦੇ ਨੇ ਹੈ ਨਾ ਮੈਂ ਥੋੜ੍ਹੇ ਦਿਨ ਪਹਿਲਾਂ ਕਿਤੇ ਉਹ ਕਥਾ ਸੁਣ ਰਿਹਾ ਸੀ ਉਹ ਕਹਿੰਦੇ ਬਾਬਾ ਜੀ ਨੇ ਗੁਰੂ ਨਾਨਕ ਸਾਹਿਬ ਜਿਹੜੇ ਸੀ ਨਾ ਹੀ ਮੈਟ ਵਿਦ ਕਲਯੁੱਗ ਕਿਹਨੂੰ ਮਿਲੇ ਸੀ ਕਲਯੁੱਗ ਨੂੰ ਐਂਡ ਕਲਯੁੱਗ ਸੈਡ ਬਾਬਾ ਜੀ ਆਈ ਆਲਸੋ ਵਾਂਟ ਟੂ ਜੁਆਇਨ ਦੀ ਸਾਧ ਸੰਗਤ ਮੈਂ ਕੀ ਜੁਆਇਨ ਕਰਨੀ ਆ ਸਾਧ ਸੰਗਤ ਕਹਿੰਦੇ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਕਿ ਤੂੰ ਕੀ ਕਰਦਾ ਰੌਲਾ ਬੜਾ ਹੁੰਦਾ ਆ ਸੋ ਯੂ ਨੀਡ ਨੋਟ ਟੂ ਕਮ ਵੈਨ ਆਲ ਦੀ ਸੰਗਤ ਮੈਂਬਰਸ ਵਰ ਦੇਅਰ ਰਿਸਾਈਟਿੰਗ ਦੀ ਬਾਣੀ ਤੂੰ ਕਦੋਂ ਆਈ ਜਦੋਂ ਕੀ ਦੇਵਾਂਗੇ ਪ੍ਰਸ਼ਾਦ ਦੇਵਾਂਗੇ ਰਾਈਟ ਸੋ ਦਿਸ ਇਜ਼ ਦੈਟਸ ਵਾਈ ਜਦੋਂ ਪ੍ਰਸ਼ਾਦ ਮਿਲਦਾ ਅਸੀਂ ਸਾਰੇ ਕੀ ਕਰਨ ਲੈਂਦੇ ਹਾਂ ਰੌਲਾ ਪਾਉਣ ਲੱਗ ਪੈਂਦੇ ਹਾਂ ਬੇਸਿਕਲੀ ਵੀ ਨੀਡ ਟੂ ਸਟੱਡੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਉੱਥੇ ਬੜੇ ਪਿਆਰੇ ਸ਼ਬਦ ਪਏ ਹੋਏ ਨੇ ਜਿਹੜੇ ਆਟੋਮੈਟਿਕਲੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਐਕਸਪਲੇਨ ਕਰ ਜਾਂਦੇ ਆ ਸੋ ਦੀ ਨੈਕਸਟ ਪੁਆਇੰਟ ਇਜ਼ ਦੀ ਬਿਲੀਵ ਇਨ 14 ਵਰਡ ਨੈਕਸਟ ਵਨ ਇਜ਼ ਆਹ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿਹੜਾ 84 ਲੱਖ ਜੂਨ ਹੈ ਨਾ ਸੋ ਜਿਹੜੇ ਪੁਰਾਣੇ ਨਿਹੰਗ ਸਿੰਘ ਹਨ ਉਹ ਜਿਹੜੇ
ਜਿਹੜੇ ਸਿੱਖੀ ਦੇ ਨੇੜੇ ਨਹੀਂ ਸੀ ਹੈਗੇ ਉਹਨਾਂ ਸਾਰਿਆਂ ਨੂੰ ਕੀ ਕਹਿੰਦੇ ਸੀ? ਆਪਣੇ ਆਪ ਨੂੰ ਕਹਿੰਦੇ ਸੀ ਗੁਰੂ ਕਾ ਖਾਲਸਾ, ਤੇ ਜਿਹੜੇ ਸਿੱਖੀ ਦੇ ਨੇੜੇ ਨਹੀਂ ਸੀ ਆਉਂਦੇ ਉਹਨਾਂ ਨੂੰ ਕੀ ਕਹਿੰਦੇ ਸੀ? 84 ਲੱਖ ਜੂਨ, ਹੈ ਨਾ, ਇੱਥੇ 84 ਲੱਖ ਜੂਨ ਤੁਰੀ ਫਿਰਦੀ ਆ। ਸੋ ਸਿੱਖੀ ਇਵੇਂ ਦੀ ਡਿਵੀਜ਼ਨ ਨੂੰ ਨਹੀਂ ਮੰਨਦੀ, ਸਪੈਸ਼ਲੀ ਸ਼੍ਰੀ ਗੁਰੂ ਗ੍ਰੰਥ ਸਾਹਿਬ। ਨਾਓ ਲੈਟ ਅਸ ਕਮ ਔਨ ਸਿੱਖਇਜ਼ਮ, ਹੈ ਨਾ। ਸੋ ਇਹ ਆਪਣਾ ਬੇਸਿਕ ਪੁਆਇੰਟ ਆ। ਮੈਂ 20 ਮਿੰਟਸ ਲਗਾਏ ਅਦਰ ਰੀਜ਼ਨ, ਫਿਲੋਸਫੀ, ਸਾਇੰਸ ਐਂਡ ਅਦਰ ਰੀਜ਼ਨ। ਨਾਓ ਆਈ ਵਿਲ ਸਪੈਂਡ ਓਨਲੀ 25 ਮਿੰਟਸ ਔਨ ਸਿੱਖਇਜ਼ਮ। 25 ਮਿੰਟ ਮੈਂ ਸਿੱਖਇਜ਼ਮ ਉੱਪਰ ਕਰਾਂਗਾ ਜੀ। ਸੋ ਜਦੋਂ ਸਿੱਖਇਜ਼ਮ ਦੀ ਗੱਲ ਚੱਲਦੀ ਆ ਨਾ, ਥੋੜ੍ਹੇ ਦਿਨ ਪਹਿਲਾਂ ਸਪੈਸ਼ਲੀ ਇਨ ਮਲੇਸ਼ੀਆ ਦੇਅਰ ਵਾਜ਼ ਅ ਕੰਟਰੋਵਰਸੀ ਔਨ ਯੂਨੀਵਰਸਿਟੀ ਲੈਵਲ। ਉੱਥੇ ਕੋਈ ਪ੍ਰੋਫੈਸਰ ਸੀ, ਉਹਨੇ ਕਿਤਾਬ ਲਿਖੀ। ਇੱਕ ਕਿਤਾਬ ਦੇ ਵਿੱਚ ਉਹਨੇ ਲਿਖ ਦਿੱਤਾ ਦੈਟ ਸਿੱਖਇਜ਼ਮ ਇਜ਼ ਜਸਟ ਅ ਸਿਨੈਥੀਸਿਸ ਆਫ ਹਿੰਦੂਇਜ਼ਮ ਐਂਡ ਇਸਲਾਮ। ਉਹ ਕਹਿੰਦੇ ਜਿਹੜੇ ਸਿੱਖੀ ਆ ਨਾ, ਇਹ ਕੋਈ ਇੰਡੀਪੈਂਡੈਂਟ ਰਿਲੀਜ਼ਨ ਨਹੀਂ ਹੈਗਾ, ਇਹ ਕੀ ਆ? ਮਿਕਸਚਰ ਆ, ਇਟ ਇਜ਼ ਅ ਮਿਕਸਚਰ ਆਫ ਹਿੰਦੂਇਜ਼ਮ ਐਂਡ ਇਸਲਾਮ, ਹੈ ਨਾ। ਇਹ ਉਹਨਾਂ ਦਾ ਆਪਣਾ ਸੋਚਣ ਦਾ ਨਜ਼ਰੀਆ ਆ। ਸੋ ਆਈ ਸੇ ਸਪੈਸ਼ਲੀ ਦੀ ਵੈਸਟਰਨ ਅਕੈਡਮਿਸ਼ਨ, ਹੈ ਨਾ, ਜਿੰਨੇ ਵੈਸਟਰਨ ਲੈਵਲ ਦੇ ਸਕੋਲਰ ਨੇ ਉਹਨਾਂ ਸਾਰਿਆਂ ਦੀ ਸਿੱਖੀ ਬਾਰੇ ਜਿਹੜੀ ਪਹਿਲੀ ਅਪਰੋਚ ਆ ਨਾ, ਉਹ ਕਿਹੜੀ ਆ? ਦੈਟ ਸਿੱਖਇਜ਼ਮ ਇਜ਼ ਨੋਟ ਐਨ ਇੰਡੀਪੈਂਡੈਂਟ ਰਿਲੀਜ਼ਨ, ਇਟ ਇਜ਼ ਅ ਮਿਕਸਚਰ। ਜਿੰਨੇ ਵੀ ਹੋਣਗੇ ਉਹ ਸਾਰੇ ਇੱਥੋਂ ਸ਼ੁਰੂ ਕਰਦੇ ਨੇ ਮੋਸਟਲੀ। ਸੋ ਸੀ ਦਿਸ ਵਨ ਐਨ ਅਮਲਗਮੇਸ਼ਨ ਔਰ ਅ ਸਿਨੈਥੀਸਿਸ। ਔਨ ਦੀ ਅਦਰ ਹੈਂਡ ਦੇਅਰ ਆਰ ਸਮ ਇੰਡੀਅਨ ਸਕੋਲਰ, ਹੈ ਨਾ, ਜਿਹੜੇ ਨੈਸ਼ਨਲਿਸਟ ਨੇ, ਉਹ ਕਹਿੰਦੇ ਨੇ ਸਿੱਖੀ ਇਜ਼ ਅ ਰਿਫੋਰਮ ਮੂਵਮੈਂਟ। ਉਹ ਕੀ ਕਹੀ ਜਾਂਦੇ ਆ? ਸਿੱਖੀ ਕੀ ਆ? ਰਿਫੋਰਮ ਮੂਵਮੈਂਟ ਆ, ਰਿਫੋਰਮ ਮੂਵਮੈਂਟ ਆਫ ਹਿੰਦੂਇਜ਼ਮ। ਤੁਸੀਂ ਬੜੇ ਧਿਆਨ ਨਾਲ ਇਹ ਚੀਜ਼ਾਂ ਦੇਖਿਓ, ਛੋਟੀਆਂ ਨਹੀਂ ਹੈਗੀਆਂ, ਬੜੀਆਂ ਵੱਡੀਆਂ ਨੇ। ਵੈਸਟਰਨ ਕਹੀ ਜਾ ਰਹੇ ਆ ਇਟਸ ਆ ਸਿਨੈਥੀਸਿਸ, ਇੰਡੀਅਨ ਕਹਿ ਰਹੇ ਨੇ ਕਿ ਜੀ ਆ ਰਿਫੋਰਮ ਮੂਵਮੈਂਟ, ਹੈ ਨਾ। ਯੂ ਕੈਨ ਰੀਡ ਇੰਦੂ ਭੂਸ਼ਣ ਬੈਨਰਜੀ, ਹਰੀ ਰਾਮ ਗੁਪਤਾ, ਦੀਅਰ ਬੇਸਿਕ ਇੰਟੈਂਸ਼ਨ ਇਜ਼ ਟੂ ਇਸਟੈਬਲਿਸ਼ ਦੀ ਸਿੱਖਇਜ਼ਮ ਐਜ਼ ਆ ਰਿਫੋਰਮ ਮੂਵਮੈਂਟ। ਸੋ ਜਿਹੜੇ ਸਿੱਖ ਸਕੋਲਰ ਆ ਨਾ, ਵੀ ਨੀਡ ਟੂ ਸਟੱਡੀ ਦੈਮ। ਸਿੱਖ ਸਕੋਲਰ ਫੋਰ ਐਗਜ਼ਾਮਪਲ, ਮੈਨੂੰ ਸਭ ਤੋਂ ਸੋਹਣਾ ਨਾਮ ਆਉਂਦਾ ਪ੍ਰਿੰਸੀਪਲ ਤੇਜਾ ਸਿੰਘ, ਹੈ ਨਾ। ਹੀ ਰੋਟ ਅ ਵੈਰੀ ਬਿਊਟੀਫੁਲ ਬੁੱਕ, ਦੀ ਨੇਮ ਆਫ ਦੀ ਬੁੱਕ ਇਜ਼ ਦੀ ਗਰੋਥ ਆਫ ਰਿਸਪੋਂਸੀਬਿਲਿਟੀ ਇਨ ਸਿੱਖਇਜ਼ਮ। ਛੋਟੀ ਜਿਹੀ ਕਿਤਾਬ ਆ, ਪੜ੍ਹਨ ਵਾਲੀ ਆ, 15-20 ਪੇਜਾਂ ਦੀ ਕਿਤਾਬ ਆ ਸਿਰ, ਬੜੀ ਛੋਟੀ ਜੀ। ਸੋ ਦੀ ਸਿੱਖ ਸਕੋਲਰ ਦੇ ਸੇਜ਼ ਦੈਟ ਸਿੱਖੀ ਇਜ਼ ਨੋਟ ਅ ਸਿਨੈਥੀਸਿਸ, ਸਿੱਖੀ ਇਜ਼ ਅ ਕਾਮਨ ਮੀਟਿੰਗ ਗਰਾਊਂਡ, ਹੈ ਨਾ। ਪ੍ਰੈਜੈਂਟ ਦੇ ਵਿੱਚ ਲਫ਼ਜ਼ ਚੱਲ ਰਹੇ ਨੇ ਗਲੋਬਲਾਈਜੇਸ਼ਨ, ਮਲਟੀਕਲਚਰਲਿਜ਼ਮ, ਪਲੂਰਲਿਜ਼ਮ, ਇੰਟਰਫੇਥ ਡਾਇਲਾਗ। ਅਵਰ ਗੁਰੂ ਸਾਹਿਬ ਦੇ ਟਰਾਈ ਟੂ ਇਸਟੈਬਲਿਸ਼ ਦੀਜ਼ ਮਾਡਲਸ 500 ਈਅਰਸ ਅਗੋ, 500 ਸਾਲ ਪਹਿਲਾਂ ਬਾਬਿਆਂ ਨੇ ਇਹਨਾਂ ਮਾਡਲਸ ਨੂੰ ਪ੍ਰੈਕਟੀਕਲ ਇਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਸੀ। ਬਟ ਜਿਹੜੇ ਕੁਝ ਸਕੋਲਰ ਨੇ ਨੌਨ ਸਿੱਖ, ਇੰਟੈਂਸ਼ਨਲੀ ਦੇ ਆਰ ਟਰਾਇੰਗ ਟੂ ਡੀਗ੍ਰੇਡ ਇਟ। ਸੋ ਦੇ ਸੇਜ਼ ਇਟ ਇਜ਼ ਅ ਕਾਮਨ ਮੀਟਿੰਗ ਗਰਾਊਂਡ ਐਂਡ ਸਪੈਸ਼ਲੀ ਇਟ ਵਾਜ਼ ਅ ਪੈਰਾਡਾਈਮ ਸ਼ਿਫਟ, ਹੈ ਨਾ। ਕਿਸੇ ਜਿਹੜਾ ਪਹਿਲਾਂ ਜਿੰਨੀਆਂ ਵੀ ਵਿਸ਼ਨ ਚੱਲ ਰਹੀਆਂ ਸੀ ਉਹਦੇ ਨਾਲੋਂ ਕੀ ਆ ਇਹ? ਠੀਕ, ਅਸੀਂ ਸਾਰਿਆਂ ਨੂੰ ਅਸੈਪਟ ਕਰਦੇ ਹਾਂ, ਵੀ ਅਸੈਪਟ ਦੀ ਆਈਡੈਂਟੀ ਆਫ ਅਦਰਸ, ਵੀ ਰਿਸਪੈਕਟ ਦੀ ਆਈਡੈਂਟੀ ਆਫ ਅਦਰਸ, ਬਟ ਬਿਸਾਈਡਸ ਦੈਟ ਵੀ ਆਲਸੋ ਹੈਵ ਅਵਰ ਯੂਨੀਕ ਆਈਡੈਂਟੀ। ਸੋ ਇਟ ਇਜ਼ ਅ ਕਾਮਨ ਮੀਟਿੰਗ ਗਰਾਊਂਡ ਐਂਡ ਅ ਪੈਰਾਡਾਈਮ ਸ਼ਿਫਟ। ਸੋ ਜੇ ਇੱਧਰ ਗੱਲ ਕਰਨੀ ਹੋਵੇ ਰਿਫੋਰਮ ਮੂਵਮੈਂਟ ਦੀ, ਇਟ ਇਜ਼ ਨੋਟ ਅ ਰਿਫੋਰਮ ਮੂਵਮੈਂਟ, ਇਟ ਇਜ਼ ਅ ਗਰੋਥ ਆਫ ਰਿਸਪੋਂਸੀਬਿਲਿਟੀ। ਬਾਬਾ ਜੀ ਇਵੇਂ ਦੀਆਂ ਪਰਸਨੈਲਿਟੀਜ਼ ਤਿਆਰ ਕਰ ਰਹੇ ਸੀ ਜਿਨ੍ਹਾਂ ਦੇ ਮੋਢਿਆਂ 'ਤੇ ਕੀ ਦੇਣੀ ਸੀ? ਕਿ ਜੀ, ਜ਼ਿੰਮੇਵਾਰੀ, ਰਾਈਟ। ਸੋ ਗੁਰੂ ਨਾਨਕ ਸਾਹਿਬ ਹੀ ਸਟਾਰਟਡ ਦੀ ਮਿਸ਼ਨ ਇਨ 1469 ਐਂਡ ਗੁਰੂ ਗੋਬਿੰਦ ਸਿੰਘ ਸਾਹਿਬ ਹੀ ਕੰਪਲੀਟਡ ਦੈਟ ਮਿਸ਼ਨ ਇਨ 1699। 300 ਸਾਲ ਲੱਗ ਗਏ ਇੱਕ ਆਈਡੀਅਲ ਪਰਸਨੈਲਿਟੀ ਜਿਹੜੀ ਆ ਨਾ ਉਹਨੂੰ ਕ੍ਰੀਏਟ ਕਰਨ ਲਈ। ਸੋ ਬੇਸਿਕਲੀ ਇਟ ਵਾਜ਼ ਨੋਟ ਅ ਰਿਫੋਰਮ ਮੂਵਮੈਂਟ, ਇਟ ਵਾਜ਼ ਅ ਨਿਊ ਵੇ ਆਫ ਥਿੰਕਿੰਗ। ਸੋ ਜਿਹੜਾ ਨਿਊ ਵੇ ਆਫ ਥਿੰਕਿੰਗ ਆ ਨਾ, ਇਟ ਕਵਰ ਆਲ ਦੀ ਮੈਟਾਫਿਜ਼ੀਕਲ ਐਂਡ ਫਿਜ਼ੀਕਲ ਆਸਪੈਕਟ। ਜਿਹੜਾ ਸਾਡਾ ਅੱਜ ਦਾ ਆਸਪੈਕਟ ਹੈਗਾ ਉਹ ਹੈਗਾ ਕਿਹੜਾ ਜੀ? ਕ੍ਰੀਏਸ਼ਨ ਇਨ ਸਿੱਖਇਜ਼ਮ। ਸੋ ਇਫ ਆਈ ਵਾਂਟ ਟੂ ਅੰਡਰਸਟੈਂਡ ਦੀ ਕੰਸੈਪਟ ਆਫ ਕ੍ਰੀਏਸ਼ਨ ਇਨ ਸਿੱਖਇਜ਼ਮ, ਮੈਂ ਥੋੜ੍ਹੀ ਇੱਕ ਸਲਾਈਡ 'ਚ ਪਾਇਆ ਹੋਇਆ ਕਿ ਜੀ ਗੋਡ ਇਨ ਸਿੱਖਇਜ਼ਮ। ਸੋ ਬੇਸਿਕਲੀ ਫਸਟਲੀ ਅਸੀਂ ਕਹਿੰਦੇ ਗੋਡ ਕੀ ਆ? ਇੱਕ, ਬੇਸਿਕਲੀ ਦੀ ਵਰਡ ਗੋਡ ਇਟ ਇਜ਼ ਨੋਟ ਰਿਲੇਟਡ ਟੂ ਸਿੱਖਇਜ਼ਮ, ਬਟ ਵੀ ਵਿਲ ਹੈਵ ਟੂ ਯੂਜ਼ ਦਿਸ ਵਰਡ। ਐਂਡ ਬਾਣੀ ਸੇਜ਼ ਵੀ ਕੈਨ ਯੂਜ਼ ਐਨੀ ਵਰਡ, ਗੋਡ, ਅੱਲਾ, ਰਾਮ, ਯੂ ਕੈਨ ਯੂਜ਼ ਐਨੀ ਵਰਡ, ਬਟ ਹੀ ਹੈਜ਼ ਨੋ ਨੇਮ ਦਿਸ, ਸਪੈਸ਼ਲੀ ਹੀ ਔਰ ਸ਼ੀ, ਵੀ ਕੈਨੋਟ ਯੂਜ਼ ਦਿਸ ਟਾਈਪ ਆਫ ਡਿਸਟਿੰਕਸ਼ਨ ਫੋਰ ਹਿਮ।
but we will have to use something. So we say that he is one, and second most important is he is like an energy, and that energy we also can use the word a source of power. Sikhi de vich do aspect ne God de, one is nirgun, second one is sargun. There are two different parts of God in Sikhism. So two different fold, one is transcendent. Jadon main kehna transcendent, it means he is above everything, and the other that is kehda ji, immanent. Assi har roz padhde ha na, sab mein jot jot hai soi. That line is related to immanent aspect. So pehla kehda aaya, transcendent. You can see these two models. Pehla hai ga hai, God created the universe and he is also above it. That is immanent. God created the universe and he is also inside it. He is not outside somewhere. So where he is inside this universe. He is inside us. So this is the base of the concept of creation in Sikhism. That same ultimate reality, he manifests itself into creation. Jadon nirgun rab kide vich aunda ya, sargun form de vich, at that time we call it creation. So basically this is very near to the theory of Big Bang. Jadi Big Bang theory hai na, ode kitte nede tede ya, ki sab ton pehla ki si nirgun, slowly slowly he expanded himself. Unne apne aap nu ki kita, expand kita. So the entire universe is a creation of one ultimate reality. Second one is, if God never created this entire universe in a linear process, expansion, koi energy, koi power, asi ode layi rab lafz vart liye, jehda marzi vart liye, oh apne aap nu ki kar reha ya, expand kar reha ya. So Sikhi de vich God, Sikhi de vich universe, Sikhi de vich Sikh, same model we need to implement in our practical life. Jede attributes God de hai na, every day we recite mool mantra, ik oankar, sat naam, karta purakh, padhdi hai na ji. Same attributes I need to acquire in my practical life. I need to become one. ਜੇ ਮੈਂ ਇੱਕ ਨਾਲ ਜੁੜਨਾ ਤਾਂ ਕਿਵੇਂ ਜੁੜੂੰਗਾ? ਆਈ ਨੀਡ ਟੂ ਬਿਕਮ ਕੀ ਜੀ, ਟਰੁੱਥਫੁੱਲ, ਸਤਨਾਮ. ਜੇ ਮੈਂ ਸੱਚਾ ਬਣ ਜੂੰਗਾ ਤਾਂ ਕੀ ਹੋ ਜੂੰਗਾ? ਕ੍ਰੀਏਟਰ. ਵੀ ਆਲ ਆਰ ਕ੍ਰੀਏਟਰਸ ਹਨ. ਆਪਾਂ ਅੰਦਰ ਵੀ ਆਪਣਾ ਸੰਸਾਰ ਬਣਾਉਂਦੇ ਹਾਂ, ਬਾਹਰ ਵੀ ਬਣਾਉਂਦੇ ਹਾਂ. ਸੋ ਆਲ ਦੀਜ਼ ਵੈਲਿਊਜ਼ ਐਟਰੀਬਿਊਟਸ ਆਈ ਨੀਡ ਟੂ ਅਕਵਾਇਰ ਇਨ ਮਾਈ ਪ੍ਰੈਕਟੀਕਲ ਲਾਈਫ. ਥਰਡ ਪੁਆਇੰਟ ਇਜ਼, ਦਿਸ ਯੂਨੀਵਰਸ ਇਜ਼ ਨੋਟ unreal. This is the basic distinction of Sikhism related to universe. ਕਿ ਜਿਹੜਾ ਸੰਸਾਰ ਆ ਨਾ, ਇਹ ਕੀ ਆ, ਅਨਰੀਅਲ ਨਹੀਂ ਹੈਗਾ. ਸਾਡਾ ਜ਼ਿਆਦਾਤਰ ਫੋਕਸ ਪਤਾ ਕਿੱਥੇ ਹੁੰਦਾ ਆ? ਜਾਂ ਪਾਸਟ ਉੱਪਰ, ਜਾਂ ਕਿੱਥੇ ਜੀ, ਫਿਊਚਰ ਉੱਪਰ, ਰਾਈਟ? ਸੋ ਸਾਨੂੰ ਡਰਾਇਆ ਕਿਹਦੇ ਤੋਂ ਜਾ ਰਿਹਾ ਆ? ਪਾਸਟ ਤੋਂ. ਉਹੀ ਡੇਟ ਸੋ ਮੈਨੀ ਕੀ ਕਿਤੇ ਹੋਣਗੇ, ਸਿਨ. ਦੈਟਸ ਵਾਈ ਮੈਂ ਕੀ ਬਣ ਗਿਆ, ਛੋਟਾ ਬੰਦਾ, ਰਾਈਟ? ਜੇ ਇਸ ਜ਼ਿੰਦਗੀ 'ਚ ਚੰਗੇ ਕੰਮ ਕਰੂੰਗਾ ਤਾਂ ਅੱਗੀ ਜ਼ਿੰਦਗੀ 'ਚ ਕੀ ਬਣ ਜੂੰਗਾ? ਰਾਜਾ, ਕਿੰਗ, ਰਾਈਟ? ਸੋ ਅਵਰ ਫੋਕਸ ਇਜ਼ ਸਪੈਸ਼ਲੀ ਆਈਦਰ ਔਨ ਪਾਸਟ ਔਰ ਫਿਊਚਰ. ਜਿਹੜੀ ਰੀਅਲ ਯੂਨੀਵਰਸ ਆ ਨਾ, ਜਿਹੜੀ ਗੋਡ ਦੀ ਮੈਨੀਫੈਸਟੇਸ਼ਨ ਆ, ਅਵਰ ਫੋਕਸ ਇਜ਼ ਨੋਟ ਦੇਅਰ. ਜਾਂ ਤਾਂ ਅਸੀਂ ਮਰਨ ਤੋਂ ਬਾਅਦ ਕਿੱਥੇ ਜਾਣਾ ਚਾਹੁੰਦੇ ਹਾਂ? ਹੈਵਨ ਦੇ ਵਿੱਚ. ਐਂਡ ਆਈ ਆਲਵੇਜ਼ ਸੇ ਦਿਸ ਲਾਈਨ, ਕਿ ਮੈਨੂੰ ਇਵੇਂ ਲੱਗਦਾ ਆ ਕਿ ਮੇਰੀ ਬਾਡੀ ਕੀ ਆ, ਆਈ ਐਮ ਅ ਹਿਊਮਨ ਬੀਂਗ, ਰਾਈਟ? ਮੈਂ ਬੰਦਾ ਆ ਨਾ. ਸੋ ਸਾਰੇ ਸੰਸਾਰ ਦੇ ਵਿੱਚ ਸਭ ਤੋਂ ਸੁਪਰੀਮ ਫਾਰਮ ਆਫ ਲਾਈਫ ਕਿਹੜੀ ਆ? ਵਟ ਇਜ਼ ਦੀ ਸੁਪਰੀਮ ਫਾਰਮ ਆਫ ਲਾਈਫ ਇਨ ਦਿਸ ਯੂਨੀਵਰਸ? ਕਿਹੜੀ ਜੀ? ਹਿਊਮਨ ਬੀਂਗਸ. ਇਹਦਾ ਮਤਲਬ ਜੇ ਰੱਬ ਨੇ ਮੈਨੂੰ ਹਿਊਮਨ ਬੀਂਗ ਬਣਾਇਆ ਹੋਇਆ, ਆਈ ਡਿਡ ਨੋਟ ਡੂ ਐਨੀ ਸਿਨ ਇਨ ਮਾਈ ਪਾਸਟ ਲਾਈਫ, ਮੈਂ ਆਪਣੀ ਪਾਸਟ ਲਾਈਫ ਵਿੱਚ ਕੋਈ ਬੁਰਾ ਕੰਮ ਨਹੀਂ ਕੀਤਾ, ਹੈ ਨਾ? ਇਸੇ ਕਰਕੇ ਬਾਬੇ ਨੇ ਮੈਨੂੰ ਕੀ ਬਣਾਇਆ? ਬੰਦਾ, ਰਾਈਟ? ਫਿਰ ਮੈਂ ਇਸ ਪ੍ਰੈਜੈਂਟ ਲਾਈਫ ਵਿੱਚ ਕਿਹੜੇ ਕੰਮ ਕਰਾਂ? ਬੰਦਿਆਂ ਵਰਗੇ. ਆਈ ਐਮ ਨੋਟ ਡੂਇੰਗ ਦੈਟ. ਸੋ ਬਾਣੀ ਸੇਜ਼ ਵੀ ਆਰ ਜਸਟ ਟਰਾਇੰਗ ਟੂ ਫੋਕਸ ਔਨ ਫਿਊਚਰ. ਸਿੱਖੀ ਸੇਜ਼ ਸਾਰਾ ਸੰਸਾਰ ਕੀ ਆ? ਰੀਅਲ. ਮੈਂ ਇਹਦੇ 'ਚ ਇੱਕ ਲਫਜ਼ ਪਾਇਆ ਹੋਇਆ ਜੀ ਨਾਲ, ਹੋਰ ਅੱਗੇ ਆਊਗਾ ਸ਼ਾਇਦ ਉਹ,
So this world is a real heaven. This world is a temple of God. This world is not unreal. According to Hinduism, oh, kehnde ya ki sometime when we walk into darkness, jadon assi haneere te jaane ha na, te utthe karsi pai hundi ha. That rock, sometime it appears like a snake. Aur assi ki laggan lag pendi ha, sap laggan lag pendi ha. Oh, kehnde sara sansar ki ha, it is unreal. Due to ignorance, it seems like real. Sikhi is concept nu follow nahin kardi. Baba ji say, yes, we are in a darkness, we are in ignorance, par sansar unreal nahin hega. Agge chaldiyan ji dekhiyo, this is a concept of Buddhism. This is one of the hagen the four noble truth. Padhe hone tusi, jithe oh kehnde ya ki kehda ji dukh hai, there is a pain. Fir dukhan da ki ha? Cause, there is a cause of those pains. Unna nu dur kita ja sakda ya. So there are four noble truths. Sikhi says this sansar, this world is not a cause of suffering. Sansar dukhan da ghar nahi hai ga. Apa last lecture de vich ik gal kiti si ki jadon main chota si na, I just want to add that line again. So sometime when I get injured, khedde ki lagi, sat lagi. I started crying. Te dadi ki kehna shuru kar dindi hundi si, Nanak dukhiya sab sansar. Ki ji? Nanak dukhiya sab sansar. Most of our elders, they use this line. Kedi? Nanak dukhiya sab sansar. This is not a Sikhi concept. Ugly line Sikhi concept that says manne naho soi jena jai jeda jeda naam naal judda odi zindagi vich je dukh vi aaje taan vi ohna cheezan di oh parwah nahi karda. So sikh layi dukh te sukh donne ki ne barabar ne. So this universe is not unreal. This universe is not a house of suffering. Let's complete this lecture. So next question ki what was there before creation? The answer is there in Shri Guru Granth Sahib. Baba ji says, see this one ultimate reality. Jinnu scientist keh rahe ne ki si pehla energy, jinnu philosopher keh rahe ne ki si pehla participles, hai na koi participles si, koi power si ode to pehla. Sikhi ode layi kehda lafz vartdi ha? Vaheguru, God, koi lafz use kar sakdi ha. Second, he was in his abstract form, nirgun. Third one, bani de vich lafz aunda kehda? Sun samad, kehda lafz ji? Sun samad, that energy, oh apni aap vich ik jagah te focus hi. And kinna chal riha ho? Millions of years. This is very near the theory of Big Bang. So see the reference from Shri Guru Granth Sahib. It says, Arbad Narbad Tundu Kara. Baba ji says, for endless eons there was only utter darkness. The next line is, Taran Na Gagana Hukam Apara. We can read together. Kedi line ji? Taran Na Gagana Hukam Apara. There was no earth, no sky, there was only Kiji, infinite command of his hukam. Hukam da matlab order nahi hai ga, hukam da matlab orderliness. Sara kuch kise na koi kise system de vich si. So the entire universe is working under a system, under a orderliness. The next line is, Na dena red, na chand na suraj, Nadi na sun samad lagainda. So see the word is profound samadhi. This is something like singularity in Big Bang theory. So this Shabad in Sri Guru Granth Sahib is number 1035. Now see the next Shabad. It says apna aap upayam tadho hor na. When he created, when he expanded himself, at that time there was no other. Us time koi hor second power nahi si hai ki. Third, second line, Mata Masurat Aap Kare Jo
ਕਰੀ ਸੋ ਹੋਈ ਹੈ ਨਾ ਸੋ ਬੇਸਿਕਲੀ ਜਿਹੜੇ ਸਮੈਟਿਕ ਟ੍ਰੈਡੀਸ਼ਨ ਦੇ ਵਿੱਚ ਕਨਸੈਪਟ ਪਏ ਹੋਏ ਆ ਕਿ ਦੇਅਰ ਵਾਜ ਵਨ ਗੋਡ ਸੈਕਿੰਡ ਪੋਜੀਸ਼ਨ ਇਜ਼ ਕੌਣ ਜੀ ਏਂਜਲਸ ਥਰਡ ਪੋਜੀਸ਼ਨ ਇਜ਼ ਪ੍ਰੋਫਿਟਸ ਐਂਡ ਫੋਰਥ ਵਨ ਹਿਊਮਨ ਬੀਇੰਗਸ ਇਹ ਲਾਈਨਾਂ ਉਸ ਕਨਸੈਪਟ ਨੂੰ ਕੀ ਕਰ ਰਹੀਆਂ ਨੇ ਡੀਗ੍ਰੇਡ ਕਰ ਰਹੀਆਂ ਨੇ ਵੀ ਡੋਂਟ ਅਕਸੈਪਟ ਦੋਜ਼ ਕਨਸੈਪਟਸ ਅੱਗੇ ਜੀ ਤਦੋਂ ਆਕਾਸ਼ ਨਾ ਪਤਾਲ ਹੈ ਨਾ ਤ੍ਰੈ ਲੋਈ ਤਦੋਂ ਆਪੇ ਆਪ ਦਿਸ ਵਰਡ ਇਜ਼ ਵੈਰੀ ਇੰਪੋਰਟੈਂਟ ਕਿਹੜਾ ਨਿਰ ਆਕਾਰ ਹੈ ਨਾ ਸੋ ਵੀ ਨੀਡ ਟੂ ਸੀ ਦਿਸ ਵਰਡ ਵਿੱਚ ਵਨ ਫੋਰਮਲੈਸ ਹੈ ਨਾ ਸੋ ਉਹ ਜਿਹੜੀ ਐਨਰਜੀ ਉਸ ਟਾਈਮ ਕੀ ਸੀ ਫੋਰਮਲੈਸ ਸੀ ਨੈਕਸਟ ਵਨ ਇਜ਼ ਦੇਖਿਓ ਜੀ ਦੈਨ ਹਾਊ ਡਿਡ ਇਸ ਯੂਨੀਵਰਸ ਸਟਾਰਟ ਆਈ ਜਸਟ ਕਲੈਕਟਡ ਫਿਊ ਰੈਫਰੈਂਸਿਸ ਫਰੋਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੋ ਵਟ ਐਵਰ ਆਈ ਐਮ ਗੋਇੰਗ ਟੂ ਸ਼ੇਅਰ ਵਿਦ ਯੂ ਨਾਓ ਦੀਜ਼ ਆਰ ਨੋਟ ਮਾਈ ਵਰਡਸ ਦੀਜ਼ ਆਰ ਦੀ ਵਿਜ਼ਡਮ ਆਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੈਕਸਟ ਲਾਈਨ ਆਰ ਸੀ ਹਾਊ ਡਿਡ ਦ ਯੂਨੀਵਰਸ ਸਟਾਰਟ ਬਾਬਾ ਜੀ ਸੀ ਸੇਮ ਲਾਈਨ ਵਨ ਯੂਨੀਵਰਸ ਵਨ ਅਲਟੀਮੇਟ ਰਿਐਲਿਟੀ ਮੈਨੀਫੈਸਟਡ ਇਟ ਸੈਲਫ ਸੋ ਜਿਹੜਾ ਫੋਰਮਲੈਸ ਸੀ ਉਹ ਕਿਹਦੇ ਵਿੱਚ ਆ ਗਿਆ ਫਿਜ਼ੀਕਲ ਫੋਰਮ ਦੇ ਵਿੱਚ ਸੋ ਦਿਸ ਇਜ਼ ਅ ਸਟੇਟ ਆਫ ਐਕਸਪੈਂਸ਼ਨ ਦਿਸ ਇਜ਼ ਅ ਸਟੇਟ ਆਫ ਡਿਫਿਊਜ਼ਨ ਹੈ ਨਾ ਉਸ ਐਨਰਜੀ ਨੇ ਆਪਣੇ ਆਪ ਨੂੰ ਕੀ ਕੀਤਾ ਐਕਸਪੈਂਡ ਕੀਤਾ ਇਸੇ ਕਰਕੇ ਮੈਂ ਕਦੀ ਕਦੀ ਲਫ਼ਜ਼ ਬੋਲਦਾ ਹੁੰਦਾ ਕਿ ਐਵਰੀ ਡੇ ਵੀ ਰੀਡ ਇਨ ਆਸਾ ਕੀ ਵਾਰ ਵਿਸਮਾਦ ਨਾਦ ਵਿਸਮਾਦ ਵਿਸਮਾਦ ਨਾਦ ਵਿਸਮਾਦ ਵੇਦ ਹੈ ਨਾ ਪੂਰੇ ਦਾ ਪੂਰਾ ਸ਼ਬਦ ਆ ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੋ ਬਾਬਾ ਜੀ ਸੇ ਜਦੋਂ ਮੈਂ ਸੰਸਾਰ 'ਚ ਜਾਣਾ ਨਾ ਵੈਨ ਐਵਰ ਆਈ ਗੋ ਟੂ ਨੀਅਰ ਸੰਤੋਸ਼ਾ ਬੀਚ ਵੈਨ ਐਵਰ ਆਈ ਗੋ ਟੂ ਈਸਟ ਕੋਸਟ ਜਦੋਂ ਮੈਂ ਕਿਤੇ ਬਾਹਰ ਜਾਣਾ ਨਾ ਸੰਸਾਰ ਵੱਲ ਦੇਖ ਕੇ ਮੇਰੇ ਅੰਦਰੋਂ ਫੀਲਿੰਗਸ ਪਤਾ ਕੀ ਆਉਣੀ ਚਾਹੀਦੀ ਆ ਕਿਹੜੀ ਜੀ ਸਾਡੇ ਬੜਾ ਪਿਆਰਾ ਲਫ਼ਜ਼ ਆ ਕਿਹੜਾ ਵਾਹੇ ਗੁਰੂ ਕਿਹੜਾ ਜੀ ਵਾਹੇ ਗੁਰੂ ਸੱਚੇ ਪਾਤਸ਼ਾਹ ਅ ਫੀਲਿੰਗ ਆਫ ਕਾਹਦੀ ਜੀ ਸਰਪ੍ਰਾਈਜ਼ ਸੋ ਸਾਰਾ ਸੰਸਾਰ ਮੇਰੇ ਲਈ ਕੀ ਆ ਧਰਮਸ਼ਾਲ ਸਵਰਗ ਬਿਕੋਜ਼ ਫੋਰ ਮੀ ਇਟ ਇਜ਼ ਆ ਮੈਨੀਫੈਸਟੇਸ਼ਨ ਆਫ ਵਾਹਿਗੁਰੂ ਜੀ ਸੋ ਜੇ ਰੱਬ ਨੂੰ ਮਿਲਣਾ ਆ ਨਾ ਬਾਬਾ ਜੀ ਸੀਜ਼ ਕੁੰਡੇ ਬੰਦ ਕਰਕੇ ਇੱਕ ਨਾਕਰਾਂ ਥਾਂ ਅੰਦਰ ਚਾੜ ਕੇ ਵਾਹ ਦੂਜੇ ਥਾਣੀ ਬਾਹਰ ਕੱਢ ਕੇ ਕੀ ਗੁਰੂ ਇਟ ਇਜ਼ ਨੋਟ ਗੋਇੰਗ ਟੂ ਵਰਕ ਵੀ ਨੀਡ ਟੂ ਗੋ ਆਊਟਸਾਈਡ ਵੀ ਨੀਡ ਟੂ ਫੀਲ ਕੀ ਜੀ ਜੋ ਵੀ ਸਾਰਾ ਸੰਸਾਰ ਹੈ ਨਾ ਉਹਨੂੰ ਧਿਆਨ ਨਾਲ ਦੇਖਣਾ ਉਹਨੂੰ ਫੀਲ ਕਰਨਾ ਜ਼ਿੰਦਗੀ ਵਿੱਚ ਸੰਸਾਰ ਵਿੱਚ ਕੁਝ ਵੀ ਬੁਰਾ ਨਹੀਂ ਹੈਗਾ ਦਿਸ ਇਜ਼ ਦੀ ਮੋਸਟ ਇੰਪੋਰਟੈਂਟ ਵਰਡ ਇਨ ਅਵਰ ਲਾਈਫ ਇਨ ਦੀ ਇੰਟਾਇਰ ਯੂਨੀਵਰਸ ਦੇਅਰ ਇਜ਼ ਨਥਿੰਗ ਬੈਡ ਸੋ ਮੈਂ ਇੱਥੇ ਇੱਕ ਛੋਟੀ ਜਿਹੀ ਲਾਈਨ ਐਡ ਕਰਕੇ ਚੱਲਿਆ ਜੀ ਮੋਸਟ ਆਫ ਅਵਰ ਪ੍ਰੀਚਰਸ ਤੁਸੀਂ ਸੁਣਿਆ ਹੋਣਾ ਦੇ ਸੇਜ਼ ਵੀ ਆਲ ਹੈਵ ਫਾਈਵ ਵਾਈਸਸ ਸਾਡੇ ਸਾਰੇ ਅੰਦਰ ਕੀ ਆ ਪੰਜ ਵਿਕਾਰ ਸੁਣਿਆ ਮੈਂ ਲਫਸ ਰਾਈਟ ਸਾਰੇ ਬੜੀ ਉੱਚੀ ਉੱਚੀ ਬੋਲਦੇ ਨੇ ਮੈਂ ਕੀ ਛੱਡਣੇ ਪੰਜ ਵਿਕਾਰ ਅੱਜ ਤੱਕ ਕੋਈ ਹੈਗਾ ਜਿਹਨੇ ਛੱਡੇ ਹੋਣ ਇਸ ਦੇਅਰ ਐਨੀ ਵਨ ਬਾਣੀ ਸੇਜ ਦੀਜ਼ ਫਾਈਵ ਆਰ ਨੋਟ ਵਾਈਸਸ ਇਹ ਪੰਜ ਚੀਜ਼ਾਂ ਬੁਰੀਆਂ ਨਹੀਂ ਹੈਗੀਆਂ ਦੀਜ਼ ਫਾਈਵ ਆਰ ਦੀ ਬਲੈਸਿੰਗਸ ਆਫ ਵਨ ਅਲਟੀਮੇਟ ਰਿਐਲਿਟੀ ਫੀਲਿੰਗ ਆਫ ਸੈਕਸ ਐਂਗਰ ਅਟੈਚਮੈਂਟ ਐਂਡ ਗਰੀਡ ਇਹ ਵੀ ਸਾਰੀਆਂ ਕਿੰਨੇ ਕ੍ਰੀਏਟ ਕੀਤੀਆਂ ਨੇ ਕਿੰਨੇ ਜੀ ਰੱਬ ਨੇ ਸੋ ਵਟ ਐਵਰ ਹੀ ਕ੍ਰੀਏਟਡ ਨਥਿੰਗ ਇਜ਼ ਬੈਡ ਬੁਰੀਆਂ ਪਤਾ ਕਦੋਂ ਬਣਦੀਆਂ ਨੇ ਵੈਨ ਆਈ ਐਮ ਅਨਏਬਲ ਟੂ ਯੂਜ਼ ਦੈਮ ਇਨ ਆ ਬੈਲੈਂਸ ਵੇ ਜਦੋਂ ਮੇਰੇ ਕੋਲ ਬੈਲੈਂਸ ਨਹੀਂ ਬਣਾਇਆ ਜਾਂਦਾ ਤਾਂ ਕੀ ਬਣ ਜਾਂਦੀਆਂ ਨੇ ਵਿਕਾਰ ਨਾਓ ਲੈਟਸ ਗੋ ਔਨ ਦੀ ਸੈਕਿੰਡ ਪੁਆਇੰਟ ਸਿੱਖੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁਝ ਲਫ਼ਜ਼ ਨੇ ਕਿਹੜੇ ਕਿਹੜੇ ਸ਼ਬਦ ਹੁਕਮ ਕਵਾਓ ਸੋ ਦੀਜ਼ ਆਰ ਦੀ ਸਿੱਖ ਵੋਕੈਬਲਰੀ ਸੋ ਨੈਕਸਟ ਪੁਆਇੰਟ ਇਜ਼ ਮੈਂ ਛੱਡ ਰਿਹਾ ਜੀ ਸਾਰੇ ਦਾ ਸਾਰਾ ਨੈਕਸਟ ਪੁਆਇੰਟ ਸੀ ਦਿਸ ਵਨ ਕੀਤਾ ਪਸਾਓ ਏਕੋ ਕਵਾਓ ਸੋ ਦੀ ਵਰਡ ਇਜ਼ ਕਵਾਓ ਕਵਾਓ ਮੀਨਸ ਯੂ ਕ੍ਰੀਏਟਡ ਦੀ ਵਾਸਟ ਐਕਸਪੈਂਸ ਆਫ ਦੀ ਯੂਨੀਵਰਸ ਵਿਦ ਵਨ ਵਰਡ ਸੋ ਦੈਟ ਵਰਡ ਇਜ਼ ਨੋਟ ਲਾਈਕ ਇਸਲਾਮ ਉਹਨਾਂ ਦੇ ਵਿੱਚ ਇੱਕ ਲਫ਼ਜ਼ ਪਿਆ ਹੋਇਆ ਕੁਨ ਕਿਹੜਾ ਲਫ਼ਜ਼ ਕੁਨ ਦੇ ਸੇਜ ਅੱਲਾ ਹੀ ਸੈਡ ਕੁਨ ਐਂਡ ਦੀ ਐਂਟਾਇਰ ਯੂਨੀਵਰਸ ਵਾਸ ਕ੍ਰੀਏਟਡ ਹੇਅਰ ਵਰਡ ਮੀਨਸ ਹੁਕਮ ਹੇਅਰ ਵਰਡ ਮੀਨਸ ਆ ਸਿਸਟਮ ਐਂਡ ਆਰਡਰ ਨੈਕਸਟ ਵਨ ਇਜ਼ ਤਿਸਤੇ ਹੋਏ ਲੱਖ ਦਰਿਆਓ ਫਰੋਮ ਦੈਟ ਹੁਕਮ ਹੰਡਰਡ ਆਫ ਥਾਊਜ਼ੰਡਸ ਆਫ ਗਲੈਕਸੀਜ਼
begin to flow. And next is the last one, Sachiti Pavana Paya. This is very near to theory of evolution. Keda ji, Sachiti Pavana Paya. Pavaniti Jal Hoi. So somehow, ki banyaos energy to air, gases. Oh, gases kade vich transform ho gaya? Kade chi ji? Pani de vich gases they converted into water. So from that water, all the universe was, all the species were created. So this Shabad is very near to theory of evolution, theory of Big Bang, theory of evolution. Inna saryaan bare Sikhi insight ki ya badi nede tede. I am not saying that Sikhi insight is very similar to scientific theories. I am saying science and philosophy, they are also under the Sikh vision. We can learn these things from our holy scripture. Next line is Nirmal Mela Na Thiye Shabad Ratte Pat Hoi. So we also have the same energy inside us. Same energy sadi andara. It will depend upon us how we use it. Jaan asi unnu nirmal karlange, jaan nu asi ki banalange. Mela karnange. So this is the next point. When was universe created? Koi idea hai ga ji? Any idea? Asi Big Bang theories padh ke aaye si. This is 13.7 billions. Any other? Ji, Sikhi kehndi ya, this is a mystery. This is a mystery. Next one is only the creator knows. Third point is cannot be known by mankind. So Bani says we need not to fight on these issues. We can share, we can discuss with one another, we can share the ideas, but we should not fight on these philosophical matter. See one line from Shri Guru Granth Sahib, every day we recite in Japji Sahib, Kaman Sovela, Vakta Kaman, Kaman Thit, Kavan Va, Kaman Se Rutti, Maha Kavan, Jet Hova, Akar. Next point is Velna Paya Pandatin, Jehove Lake Puran, Vakta Na Payo, Kadinya, Je Likhana Lake, Puran. Next one is Thit Varana, Jogi Jani, Rut Mahana, Koi. This is the Sikhi concept. Ja karta sirthi ko saji ape jani soi. So here Brahman word, it belongs to Indian religion, and Kadi, it belongs to Semitic religion. Baba, this is no need to fight. Let's create a common platform. Let's share the wisdom with one another. Next point is how big is the universe? Sara sansar kidda vadda aya ji. Modern science de bare badhiyan gallan kar rahi hai na, planets, they are, and they are also trying to reach there. Thode din pehla USA de vich unna ne ek upagrah vi chhadya hoya ji, jehda car vi leke gaya na mangal grah te. Ki naam si oda? Which one? Kafi sare ja chukke ne hun tak te. So oh, they are trying to know how big is the universe. Bani de vich bade pyare insights ne. Bani says many planets, these are the words from Shri Guru Granth Sahib, many solar system and galaxies, no limit, no end. Next one is beyond an exact evaluation, nobody can evaluate. And next one is beyond human mind. I just share one reference from Guru Granth Sahib. Asi har roz padhde haan par galat padhde haan. Every day we read this, but we recite it with the misunderstanding. For example, asi line padhde kedi, patal na patal lakh aagas aagas. Is it a Sikhi concept? Ki hai Sikhi concept ta ji? Patal na patal lakh aagas aagas. There are neither worlds beneath, neither world and hundreds of thousands of heavenly worlds. Is it a Sikhi concept?
Is it a Sikhi concept? Patala patal lakh agasa agas. Is it or not? Thoda ja kitab de dekhiyo. Odak odak paal takki ved kehne ek vaad. All the religious scriptures, they are saying that you can search and search for them all until you grow weary. Means we cannot explain it. Next one is see. Sahas 18 kehn katiban uslu ek taat. The scripture of the Hinduism, they say that there are 18,000 worlds, but in reality there is only one universe, right? So next line is likha hoi taan likhi hai likhe hoi vina. This is the Sikhi concept. Not the first line, but the last line. Baba Ji says, if we try to write an account of this universe, we will surely finish ourselves before we finish writing it. We cannot explain how the big universe is. So, Patal na Patal lakh bhi sada concept nahi hega. Next one is CG. Kai kot pavan pani besantar kai kot desh pu mandal kai kot sasyar sur nakhyatar. So there are many millions of moon, sun, star and countries, realms of world, winds, water and fire. So these all are countless. Next point is main chhad rahi hun ji one line agi agi. Does the universe go on forever? Is samsar hamesha layi rahuga ke khatam ho juga? Piche je movie aayi si ek badi pyari kehdi 2020 jado sare rola pya se samsar kado khatam ho juga 2020 de vich, right? Jinna kujh khada pita hunda kha vi lo. Pani kehndi aa this one kai jugat kino bistar. In so many ways the God, the ultimate reality, he has manifested himself. Next one is kai bar pasariyo pasar. So it says it will go. God o ki kar sakda ya, so many times he has expanded his expansion. Ek shabd hega jada si har roz chaupai sahib de vich padde ha. Jab ud karakh kara kartara praja tarat tab dehe apara. When the creator projected himself, his creation manifested itself in uncountable forms. Jinnu giniya hi nahi ja sakda. Agge ji jab akarkh karat hun kab hun tum mein milt dehe tar sab hun. But when at any time he withdrawing, it means ye forever sanu nahi pata. At what time it will go, kado ye khatam ho juga, who knows, only why Guruji. So ye aa gaya, this is the last slide, hai na. So apa gal kar rahe si creation in Sikhism. Basically it is a philosophical concept, hai na. Ye sare da sara philosophical concept si ki sansar baneya kive, sansar to pehla ki si, ਕਿੰਨੀ ਵਾਰ ਬਣਿਆ, ਖਤਮ ਹੋਊਗਾ ਕਿ ਹਮੇਸ਼ਾ ਚੱਲਦਾ ਰਹੂਗਾ, ਬਾਬੇ ਨੇ ਕਾਹਦੇ ਤੋਂ ਬਣਾਇਆ, ਨਾ ਕਿੰਨੇ ਸਾਰੇ ਕਵਾਲ ਸੀ. ਜੀ ਯੈਸ, ਸੋ ਪੋਸੀਬਿਲਿਟੀ ਇਜ਼ ਦੇਅਰ ਬਟ ਵੀ ਡੋਂਟ ਨੋ. ਸਾਨੂੰ ਉਸ ਗੱਲ ਦਾ ਨਹੀਂ ਪਤਾ, ਹੈ ਨਾ. ਗੁਰਬਾਣੀ ਕਹਿ ਰਹੀ ਉਹਨੇ ਕਈ ਵਾਰ ਪਸਾਰ ਕੀਤਾ, ਕਈ ਵਾਰ ਕੀ ਆ ਖਤਮ. ਜਦੋਂ ਉਹਨੂੰ ਚੰਗਾ ਲੱਗਦਾ ਉਹ ਪਸਾਰ ਕਰਦਾ, ਜਦੋਂ ਉਹਨੂੰ ਚੰਗਾ ਲੱਗਦਾ ਕੀ ਆ ਸਮੇਟ ਲੈਂਦਾ, ਇਕੱਠਾ ਕਰ ਲੈਂਦਾ, ਰਾਈਟ. ਸੋ ਮੇਰੇ ਲਈ ਮੇਨ ਸਲਾਈਡ ਹੈਗੀ ਦਿਸ ਲਾਸਟ ਵਨ. ਵੀ ਕਵਰ ਸੋ ਮੈਨੀ ਪੁਆਇੰਟਸ, ਹੈ ਨਾ, ਯੂਨੀਵਰਸ ਬਾਰੇ. ਪਰ ਮੇਨ ਸਲਾਈਡ ਕਿਹੜੀ ਆ? ਪਰਪਸ ਆਫ ਦੀ ਕ੍ਰੀਏਸ਼ਨ. ਦਿਸ ਇਜ਼ ਸਪੈਸ਼ਲੀ ਰਿਲੇਟਡ ਟੂ ਮੀ, ਰਿਲੇਟਡ ਟੂ ਅਸ. ਰੱਬ ਨੇ ਸੰਸਾਰ ਬਣਾਇਆ ਕਿਉਂ?
ਰੀਜ਼ਨ ਕੀ ਆ ਸੋ ਵੈਨ ਆਈ ਸਟੱਡੀ ਅਬਾਊਟ ਅਦਰ ਰਿਲੀਜ਼ਨ ਮੈਂ ਸਿਰਫ 3-4 ਮਿੰਟ ਲਵਾਂਗਾ ਜੀ ਇਸ ਸਲਾਈਡ 'ਤੇ ਉਸ ਤੋਂ ਬਾਅਦ ਆਪਾਂ ਛੋਟੀ ਜਿਹੀ ਡਿਸਕਸ਼ਨ ਕਰਾਂਗੇ ਜਿਹੜੀਆਂ ਅਦਰ ਟ੍ਰੈਡੀਸ਼ਨਸ ਨੇ ਉਹ ਕਹਿ ਰਹੀਆਂ ਨੇ ਕਿ ਵੀ ਦੀ ਗੋਡ ਹੀ ਕ੍ਰੀਏਟਡ ਦੀ ਯੂਨੀਵਰਸ ਵਿਦ ਇਨ 5 ਡੇਜ਼ 6 ਡੇਜ਼ ਹੀ ਕ੍ਰੀਏਟਡ ਐਡਮ 7th ਡੇ ਹੀ ਟੁੱਕ ਰੈਸਟ 8th ਡੇ ਹੀ ਕ੍ਰੀਏਟਡ ਵੂਮੈਨ ਈਵ ਸੋ 9th ਡੇ ਐਡਮ ਅਤੇ ਈਵ ਨੇ ਕੀ ਕਰ ਦਿੱਤਾ ਪਾਪ ਗੋਡ ਹੀ ਪੁੱਟ ਡੈਮ ਇਨ ਟੂ ਹੈਵਨ ਐਂਡ ਐਡਮ ਐਂਡ ਈਵ ਦੇ ਡਿਡ ਆ ਦੇ ਕਮਿਟਡ ਆ ਸਿਨ ਉਹਨਾਂ ਨੇ ਕੀ ਕਰ ਦਿੱਤਾ ਪਾਪ ਕੀਤਾ ਡੈਟਸ ਵਾਈ ਗੋਡ ਥਰੂ ਅਸ ਹੇਅਰ ਔਨ ਦਿਸ ਅਰਥ ਸਾਰਾ ਸੰਸਾਰ ਕੀ ਆ ਫਿਰ ਮੇਰੇ ਲਈ ਦਿਸ ਲਾਈਫ ਇਜ਼ ਅ ਪਨਿਸ਼ਮੈਂਟ ਇਹੀ ਹੋ ਗਿਆ ਨਾ ਦਿਸ ਲਾਈਫ ਇਜ਼ ਅ ਪਨਿਸ਼ਮੈਂਟ ਸਜ਼ਾ ਆ ਨਾ ਮੈਨੂੰ ਮਿਲੀ ਕਿਉਂਕਿ ਮੈਂ ਪਾਪ ਕੀਤਾ ਸੀ ਸੋ ਜਿਹੜੀ ਸਜ਼ਾ ਮਿਲੀ ਹੋਈ ਆ ਨਾ ਸਜ਼ਾ ਮਿਲਣ ਲਈ ਮੈਂ ਕਿੱਥੇ ਜਾਂਦਾ ਸਜ਼ਾ ਪੂਰੀ ਕਰਨ ਲਈ ਸਿੰਗਾਪੁਰ ਦੇ ਵਿੱਚ ਵੀ ਹੋਊਗੀ ਵੱਡੀ ਸਾਰੀ ਕੀ ਜੀ ਜੇਲ ਰਾਈਟ ਸੋ ਬੇਸਿਕਲੀ ਦਿਸ ਲਾਈਫ ਇਜ਼ ਅ ਪਨਿਸ਼ਮੈਂਟ ਅਸੀਂ ਵਾਪਸ ਕਿੱਥੇ ਜਾਣਾ ਆ ਹੈਵਨ ਦੇ ਵਿੱਚ ਹੈ ਨਾ ਦਿਸ ਇਜ਼ ਦੀ ਪਰਪਸ ਆਫ ਲਾਈਫ ਅਕੋਰਡਿੰਗ ਟੂ ਅਦਰ ਟ੍ਰੈਡੀਸ਼ਨ ਵੀ ਨੀਡ ਟੂ ਗੋ ਬੈਕ ਇਨ ਟੂ ਹੈਵਨ ਸਿੱਖੀ ਬਿਲਕੁਲ ਹੀ ਇਹਦੇ ਤੋਂ ਕੀ ਆ ਜੀ ਦੇਰ ਇਜ਼ ਅ ਯੂਨੀਕ ਵਿਸ਼ਨ ਔਰ ਵੇ ਆਫ ਲਾਈਫ ਇਟ ਸੇਜ਼ ਦਿਸ ਯੂਨੀਵਰਸ ਇਜ਼ ਨੋਟ ਐਨ ਇਲਿਊਸ਼ਨ ਦਿਸ ਲਾਈਫ ਇਜ਼ ਨੋਟ ਅ ਪਨਿਸ਼ਮੈਂਟ ਵੀ ਡਿਡ ਨੋਟ ਕਮਿਟ ਐਨੀ ਸਿਨ ਇਨ ਹੈਵਨ ਜਦੋਂ ਮੈਂ ਕੋਈ ਪਾਪ ਕੀਤਾ ਹੀ ਨਹੀਂ ਤਾਂ ਮੈਨੂੰ ਸਜ਼ਾ ਕਾਹਦੀ ਆਪਾਂ ਤਾਂ ਹਰ ਰੋਜ਼ ਪੜ੍ਹਦੇ ਹਾਂ ਨਾ ਭਈ ਪ੍ਰਾਪਤ ਮਨੁੱਖ ਦੇ ਹੁਰੀਆ ਅੱਗੇ ਜੀ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਹੋਰ ਵੀ ਬੜੀਆਂ ਪਿਆਰੀਆਂ ਲਾਈਨਾਂ ਨੇ ਜਿੱਥੇ ਬਾਬਾ ਜੀ ਕਹਿੰਦੇ ਨੇ ਇਸ ਦੇਹੀ ਕੋ ਸਿਮਰਹਿ ਦੇਵ ਵੱਡੇ ਵੱਡੇ ਜਿਹੜੇ ਸੋ ਕਾਲਡ ਏਂਜਲਸ ਆ ਨਾ ਉਹ ਵੀ ਕੀ ਚਾਹੁੰਦੇ ਨੇ ਹਿਊਮਨ ਫਾਰਮ ਹਿਊਮਨ ਬਾਡੀ ਰਾਈਟ ਸੋ ਦਿਸ ਹਿਊਮਨ ਬਾਡੀ ਇਜ਼ ਆ ਬਲੈਸਿੰਗ ਇਹਦੇ ਵਿੱਚ ਜੋ ਕੁਝ ਵੀ ਹੈਗਾ ਉਹ ਕੁਝ ਕੀ ਆ ਐਵਰੀਥਿੰਗ ਇਜ਼ ਇਨਸਾਈਡ ਮੀ ਇਟ ਇਜ਼ ਆਲਸੋ ਆ ਬਲੈਸਿੰਗ ਹੈ ਨਾ ਚਾਹੇ ਉਹ ਫੀਲਿੰਗਸ ਨੇ 5 ਫੀਲਿੰਗ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਬੁਰੀਆਂ ਚੀਜ਼ਾਂ ਨਹੀਂ ਹੈਗੀਆਂ ਬਲੈਸਿੰਗਸ ਨੇ ਉਹ ਸੋ ਬਲੈਸਿੰਗ ਦੇ ਕੇ ਬਾਬੇ ਨੇ ਮੈਨੂੰ ਕਿੱਥੇ ਭੇਜਿਆ ਕਿੱਥੇ ਜੀ ਦਿਸ ਅਰਥ ਇਜ਼ ਦਾ ਟੈਂਪਲ ਆਫ ਗੋਡ ਟੈਂਪਲ ਦੀ ਬਜਾਏ ਮੈਂ ਲਫਜ਼ ਵਰਤਦਾ ਦੀ ਗੁਰਦੁਆਰਾ ਆਫ ਵਾਹਿਗੁਰੂ ਜੀ ਐਵਰੀ ਡੇ ਵੀ ਰੀਡ ਰਾਤਿੰਗ ਰੁਤਿੰਗ ਥਿਤਿੰਗ ਵਾਰ ਪਵਣ ਪਾਣੀ ਅਗਨੀ ਪਾਤਾਲ ਇਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ ਸੋ ਜਦੋਂ ਅਸੀਂ ਗੁਰਦੁਆਰੇ ਜਾਂਦੇ ਉੱਥੇ ਜਾ ਕੇ ਕੀ ਕਰਦੇ ਹਾਂ ਕੀ ਜੀ ਬਾਣੀ ਪੜ੍ਹਦੇ ਸੇਵਾ ਕਰਦੇ ਅਤੇ ਜਦੋਂ ਗੁਰਦੁਆਰੇ 'ਚੋਂ ਬਾਹਰ ਚਲ ਜਾਂਦੇ ਫਿਰ ਕਦੀ ਕਦੀ ਬਾਬੇ ਦੀਆਂ ਸਿੱਖਿਆਵਾਂ ਨਾਲ ਲੈ ਕੇ ਜਾਂਦੇ ਕਦੀ ਕਦੀ ਕੀ ਕਰਦੇ ਹਾਂ ਕੀ ਜੀ ਕਦੀ ਕਦੀ ਉਹ ਉੱਥੇ ਹੀ ਛੱਡ ਕੇ ਬਾਹਰ ਜਾ ਕੇ ਕੀ ਕਰਨ ਲੱਗ ਪੈਂਦੇ ਹਾਂ ਨਿੰਦਾ ਚੁਗਲੀ ਈਰਖਾ ਸੋ ਮੇਰੇ ਲਈ ਵੱਡਾ ਗੁਰਦੁਆਰਾ ਕਿਹੜਾ ਆ ਕਿਹੜਾ ਜੀ ਦਿਸ ਅਰਥ ਸੋ ਦੀ ਨੈਕਸਟ ਪੁਆਇੰਟ ਇਜ਼ ਜਿਹਨੂੰ ਆਪਾਂ ਕਹਿੰਦੇ ਹਾਂ ਦੀ ਗੁਰਦੁਆਰਾ ਇਜ਼ ਅ ਪਲੇਸ ਟੂ ਬਿਕਮ ਗੁਰੂ ਓਰੀਐਂਟਡ ਇਹ ਮੇਰੀ ਜ਼ਿੰਦਗੀ ਦਾ ਪਰਪਸ ਆ ਸੰਸਾਰ 'ਚ ਮੈਨੂੰ ਕੀ ਕਰਨ ਲਈ ਭੇਜਿਆ ਗਿਆ ਕੀ ਕਰਨ ਲਈ ਜੀ ਗੁਰਮੁਖ ਬਣਨ ਲਈ ਲਾਈਨ ਆ ਗੁਰਬਾਣੀ ਦੀ ਯਾਦ ਰੱਖਿਓ ਗੁਰਮੁਖ ਧਰਤੀ ਸੱਚ ਹੈ ਸਾਜੀ ਅਕਾਲ ਪੁਰਖ ਨੇ ਧਰਤੀ ਕਿਉਂ ਬਣਾਈ ਕਾਹਦੇ ਲਈ ਤਾਂ ਕਿ ਅਸੀਂ ਕੀ ਬਣੀਏ ਗੁਰੂ ਓਰੀਐਂਟਡ ਸੋ ਦੀ ਲਾਸਟ ਵਨ ਇਜ਼ ਦਿਸ ਅਰਥ ਇਜ਼ ਆ ਰੀਅਲ ਹੈਵਨ ਸੰਸਾਰ ਜਿਹੜਾ ਇਹ ਕੀ ਆ ਸਵਰਗ ਆ ਬਟ ਦੀ ਪ੍ਰੋਬਲਮ ਇਜ਼ ਦੈਟ ਆਈ ਐਮ ਨੋਟ ਏਬਲ ਟੂ ਰਿਅਲਾਈਜ਼ ਇਟ ਆਈ ਐਮ ਨੋਟ ਏਬਲ ਟੂ ਅੰਡਰਸਟੈਂਡ ਇਟ ਉਹਦੇ ਕਰਕੇ ਮੈਂ ਸੰਸਾਰ ਨੂੰ ਕੀ ਬਣਾ ਲੈਂਦਾ ਹਾਂ ਨਰਕ ਠੀਕ ਹੈ ਜੋ ਕੁਛ ਵੀ ਜ਼ਿੰਦਗੀ 'ਚ ਉਹ ਕਾਹਦੇ ਲਈ ਆ ਸਵਰਗ ਬਣਾਉਣ ਲਈ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਕੇ ਬੰਦ ਕਰ ਰਿਹਾ ਜੀ ਕਿ ਜਦੋਂ ਅਸੀਂ ਛੋਟੇ ਸੀ ਨਾ ਆਵਰ ਪੇਰੈਂਟਸ ਦੇ ਸੈਂਡ ਅਸ ਟੂ ਆ ਪਿਕਨਿਕ ਕਿੱਥੇ ਭੇਜਿਆ ਸਾਨੂੰ ਪਿਕਨਿਕ ਉੱਪਰ ਨਾਲ ਕੀ ਦਿੱਤਾ ਇੱਕ ਬੈਗ ਹੱਥ ਵਿੱਚ ਉਸ ਬੈਗ ਦੇ ਵਿੱਚ ਕੀ ਪਾਇਆ ਸੀ ਕਾਫੀ ਸਾਰੀਆਂ ਚੀਜ਼ਾਂ ਸੈਂਡਵਿਚ ਬਰਗਰ ਹੋਰ ਕਾਫੀ ਕੁਛ ਹੋਊਗਾ ਰਾਈ ਹੁਣ ਜੇ ਪਿਕਨਿਕ ਸਪੋਟ 'ਤੇ ਜਾ ਕੇ ਮੈਨੂੰ ਬੈਗ ਖੋਲ੍ਹਣਾ ਨਾ ਆਵੇ ਇਫ ਆਈ ਐਮ ਅਨਏਬਲ ਟੂ ਓਪਨ ਇਟ
ਔਰ ਇਫ ਆਈ ਓਪਨ ਇਟ ਤੇ ਉਹ ਸਾਰਾ ਕੁਝ ਕੀ ਡਿੱਗ ਪਏ ਮੇਰੇ ਕੱਪੜਿਆਂ ਉੱਪਰ ਬੈਗ ਦਾ ਕਸੂਰ ਆ ਕਿ ਕਿਹਦਾ ਕਸੂਰ ਆ ਮੇਰਾ ਕਸੂਰ ਆ ਆਵਰ ਫਾਦਰ ਹੀ ਸੈਂਡ ਅਸ ਔਨ ਦਿਸ ਅਰਥ ਇਟ ਇਜ਼ ਆ ਰੀਅਲ ਹੈਵਨ ਉਹਨੇ ਮੈਨੂੰ ਕੀ ਦਿੱਤਾ ਇੱਕ ਸੋਹਣਾ ਜਿਹਾ ਬੈਗ ਦਿਸ ਬਾਡੀ ਇਜ਼ ਅ ਬੈਗ ਇਸ ਬੈਗ ਦੇ ਵਿੱਚ ਕੀ ਰੱਖੀਆਂ ਬੜੀਆਂ ਪਿਆਰੀਆਂ ਚੀਜ਼ਾਂ ਆਈ ਨੀਡ ਟੂ ਅੰਡਰਸਟੈਂਡ ਦੈਮ ਕਿਹਦੇ ਨੇੜੇ ਜਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਸੋ ਆਹ ਵਾਲੀਆਂ ਲਾਸਟ ਲਾਈਨਾਂ ਯਾਦ ਰੱਖਿਓ ਜੀ ਜਿਹੜੀਆਂ ਆਪਾਂ ਕਰ ਰਹੇ ਅਤੇ ਬੰਦ ਕਰ ਰਹੇ ਹਾਂ ਕਿ ਇਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾ ਕਿਹੜੀ ਲਾਈਨ ਜੀ ਇਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾ ਇਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾ ਇੱਕ ਲਾਈਨ ਅਸੀਂ ਪੜ੍ਹੀ ਸੀ ਗੁਰਮੁਖ ਧਰਤੀ ਸੱਚ ਹੈ ਸਾਜੀ ਫਿਰ ਬੋਲੀਏ ਜੀ ਗੁਰਮੁਖ ਧਰਤੀ ਸੱਚ ਹੈ ਸਾਜੀ ਸੰਸਾਰ ਕਿਉਂ ਬਣਾਇਆ ਗੁਰਮੁਖ ਧਰਤੀ ਸੱਚ ਹੈ ਸਾਜੀ ਸੋ ਸਾਰੇ ਦਾ ਸਾਰਾ ਸੰਸਾਰ ਕੀ ਆ ਹੈਵਨ ਦੀ ਟੈਂਪਲ ਆਫ ਗੋਡ ਸੋ ਦੀ ਮੇਨ ਪਰਪਸ ਆਫ ਦੀ ਲਾਈਫ ਇਜ਼ ਲੈਟ ਅਸ ਕਮ ਇਨ ਟੂ ਗੁਰਦੁਆਰਾ ਟ੍ਰੇਨ ਅਵਰ ਮਾਇੰਡ ਅਤੇ ਜੋ ਕੁਝ ਉੱਥੋਂ ਸਿੱਖਦੇ ਹਾਂ ਉਹਨੂੰ ਇੰਪਲੀਮੈਂਟ ਕਿੱਥੇ ਕਰੀਏ ਜਾ ਕੇ ਬਾਹਰ ਸੰਸਾਰ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ